ਪੰਜਾਬੀ ਰੇਡੀਓ USA ਸੁਣ ਰਹੇ ਸਾਰੇ ਹੀ ਮਾਣਯੋਗ ਅਤੇ ਸਤਿਕਾਰਤ ਸਰੋਤਿਆਂ ਨੂੰ ਪਿਆਰ ਸਤਿਕਾਰ ਸਹਿਤ ਨਿੱਘੀ ਜਿਹੀ ਸਤਿ ਸ੍ਰੀ ਅਕਾਲ। ਅਪਡੇਟ ਫਾਰਮਿੰਗ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਅਸੀਂ ਜੀ ਆਇਆਂ ਨੂੰ ਆਖਦੇ ਹਾਂ। ਮੈਂ ਰajkaranbir ਸਿੰਘ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਫਾਰਮਿੰਗ ਖੇਤੀਬਾੜੀ ਦੇ ਨਾਲ ਗੱਲਬਾਤ ਜਿਹੜੀ ਆ ਉਸ ਤੇ ਸੰਬੰਧਿਤ ਕਰਾਂਗੇ। ਮੇਰੇ ਨਾਲ ਇਸ ਟਾਈਮ ਵਾਲਨਟ ਤੇ ਐਲਮੰਡ ਫਾਰਮਰ ਸ਼ਰਮਾ ਫਾਰਮਸ ਤੋਂ ਅਮੀਤ ਸ਼ਰਮਾ ਇਸ ਟਾਈਮ ਜੁੜ ਚੁੱਕੇ ਆ। ਉਹਨਾਂ ਦੇ ਨਾਲ ਅੱਜ ਆਪਾਂ ਨਟ ਕ੍ਰੌਪਸ ਦਾ ਸਾਈਕਲ ਕਹਿ ਸਕਦੇ ਹਾਂ, ਉਹਦੀ ਮਾਰਕੀਟਿੰਗ ਕਿੱਦਾਂ ਹੁੰਦੀ ਆ, ਸਟਰਕਚਰ ਕਿੱਦਾਂ ਆ, ਇਸ ਦੇ ਨਾਲ ਫਾਰਮਰਸ ਦੇ ਕੀ ਰਾਈਟਸ ਹੁੰਦੇ ਆ ਜਿਹੜੇ ਆਪਾਂ ਕਈ ਵਾਰੀ ਨਿਗੋਲਿਆਂ ਕਰ ਜਾਂਦੇ ਆ ਜਾਂ ਆਪਾਂ ਵੀਵ ਆਫ ਕਰ ਜਾਂਦੇ ਆ, ਉਹ ਸਾਰੀਆਂ ਚੀਜ਼ਾਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਜੀ ਆਇਆਂ ਨੂੰ ਆਖਦੇ ਹਾਂ। ਅਮੀਤ, ਜੀ ਆਇਆਂ ਨੂੰ ਸਵਾਗਤ ਹੈ। ਸਤਿ ਸ਼੍ਰੀ ਅਕਾਲ ਜੀ। ਹਾਂ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਵੀ ਭਾਜੀ ਤੇ ਸਾਰੇ ਸੁਣਨ ਵਾਲਿਆਂ ਨੂੰ ਬਹੁਤ ਮਿਹਰਬਾਨੀ, ਤੁਸੀਂ ਟਾਈਮ ਕਰਕੇ ਸਾਨੂੰ ਮੌਕਾ ਦਿੰਦੇ ਪਏ ਬੋਲਣ ਦਾ। ਤਾਂ ਬਹੁਤ ਵਧੀਆ ਹੈ ਕਿ ਤੁਸੀਂ ਆਪਣੀ ਫਾਰਮਿੰਗ ਪ੍ਰੋਗਰਾਮ ਕਰਦੇ ਹੋ ਤੇ ਸਾਨੂੰ ਇਨਫੋਰਮ ਕਰਦੇ ਆ। ਮਿਹਰਬਾਨੀ ਜੀ। ਸੋ ਅਮੀਤ, ਥੋੜਾ ਬਹੁਤਾ ਜੇ ਤੁਸੀਂ ਆਪਣੇ ਬਾਰੇ ਜਿਹੜਾ ਦੱਸੋ। ਮੈਨੂੰ ਪਤਾ ਆਪਾਂ ਆਫ ਏਅਰ ਤਾਂ ਗੱਲਾਂ ਬਾਤਾਂ ਕਰ ਰਹੇ ਸੀਗੇ। ਤੁਸੀਂ ਐਗ ਦੀ ਇਕਨੋਮਿਕਸ ਦੇ ਵਿੱਚ ਵੀ ਪੜ੍ਹਾਈ ਕੀਤੀ ਆ, ਫਿਰ ਹੁਣ ਵਕਾਲਤ ਦੇ ਵਿੱਚ ਵੀ ਆ। ਜੇ ਥੋੜਾ ਜਿਹਾ ਆਪਣਾ ਦੱਸੋ। ਨਰਦਰਨ ਕੈਲੀਫੋਰਨੀਆ 'ਚ ਯੂਬਾ ਸਿਟੀ ਦੇ ਇਲਾਕੇ ਤੋਂ ਤੁਸੀਂ ਉੱਧਰਲੇ ਪਾਸੇ ਰਹਿ ਰਹੇ ਆ? ਹਾਂਜੀ, ਅਸੀਂ ਖੇਤੀ ਕਰੀ ਦੀ ਹੈ ਯੂਬਾ ਸਿਟੀ, ਸਦਰ ਕਾਉਂਟੀ ਦੇ ਵਿੱਚ, ਸਲਾਨੋ ਕਾਉਂਟੀ ਦੇ ਵਿੱਚ, ਥੋੜਾ ਜਿਹਾ ਬਿਊਟ ਕਾਉਂਟੀ ਦੇ ਵਿੱਚ। ਸਾਡੀ ਥੋੜੀ ਜਿਹੀ ਬੈਕਗਰਾਉਂਡ ਦੇ ਵਿੱਚ ਸਾਡੀ ਫੈਮਿਲੀ ਨੇ ਲੇਟ 80s ਦੇ ਵਿੱਚ, ਮੇਰੇ ਫਾਦਰ ਸਾਹਿਬ ਨੇ ਫੈਮਿਲੀ ਨੇ ਫਾਰਮਿੰਗ ਕਰਨੀ ਸ਼ੁਰੂ ਕੀਤੀ ਸੀ। ਵਾਲਨਟਸ, ਪੀਚਸ, prunes, other crops ਜੋ ਨਾਰਦਰਨ ਕੈਲੀਫੋਰਨੀਆ 'ਚ ਹੁੰਦੇ ਹੀ ਆ। ਠੀਕ ਹੈ। ਮੇਰੇ ਡੈਡ ਹੁਣੀ ਵੀ UC ਡੇਵਿਸ ਗਏ ਸੀਗੇ। ਸੋ 2017 ਦੇ ਵਿੱਚ ਮੈਂ ਵੀ UC ਡੇਵਿਸ ਤੋਂ ਗ੍ਰੈਜੂਏਟ ਹੋਇਆ। ਉੱਥੇ ਮੇਰਾ ਅੰਡਰ ਗ੍ਰੈਜੂਏਟ ਮੇਜਰ ਸੀਗਾ ਮੈਨੇਜਰਲ ਇਕਨੋਮਿਕਸ, ਜਿਹੜਾ ਕਿ ਐਗਰੀਕਲਚਰ ਤੇ ਰਿਸੋਰਸ ਇਕਨੋਮਿਕਸ ਡਿਪਾਰਟਮੈਂਟ ਦੇ ਵਿੱਚ ਇਨਕਲੂਡਡ ਆ। ਤਾਂ ਉਦੋਂ ਵੀ ਸੀਗਾ। ਤਾਂ ਮੈਂ ਕਿਹਾ ਹਜੇ ਤੱਕ ਵੀ ਹੈਗਾ, ਸਟਿਲ ਦ ਵਰਲਡਸ ਨੰਬਰ 1 ਐਗ ਈਕਨ ਪ੍ਰੋਗਰਾਮ ਇਨ ਦ ਵਰਲਡ। ਤਾਂ ਅਸੀਂ ਜੋ ਕਰਦੇ ਹੁੰਦੇ, ਮੈਂ ਕਿਹਾ ਛੇਤੀ ਛੇਤੀ ਗ੍ਰੈਜੂਏਟ ਹੋ ਜਾਓ, ਇਸ ਤੋਂ ਪਹਿਲਾਂ ਨੰਬਰ ਘੱਟ ਜਾਣ ਉਹਨਾਂ ਦੇ। ਅਸੀਂ ਜੋ ਛੱਡਿਆ ਸੀ ਉਦੋਂ ਟੌਪ ਹੀ ਸੀਗਾ। ਤਾਂ ਉਸ ਤੋਂ ਬਾਅਦ ਖੇਤੀ ਤਾਂ ਕਰੀਦੀ ਹੈ। ਤਾਂ ਪੜ੍ਹਾਈ ਲਿਖਾਈ ਦੇ ਵਿੱਚ ਮੈਂ ਫਿਰ ਚਲ ਗਿਆ ਲਾਅ ਸਕੂਲ। ਤਾਂ 2022 ਦੇ ਵਿੱਚ ਫਿਰ ਮੈਂ JD ਪ੍ਰੋਗਰਾਮ ਕੰਪਲੀਟ ਕੀਤਾ ਸੀ, ਜਰਸ ਡਾਕਟਰੇਟ। ਤਾਂ ਮੇਰੀਆਂ ਉੱਥੇ 3 ਕਨਸੈਂਟਰੇਸ਼ਨ ਸੀਗੀਆਂ ਲਾਅ ਸਕੂਲ ਦੇ ਵਿੱਚ। ਪਹਿਲੀ ਸੀਗੀ ਬਿਜ਼ਨਸ ਲਾਅ 'ਚ, ਦੂਜੀ ਸੀਗੀ ਇੰਟਰਨੈਸ਼ਨਲ ਲਾਅ 'ਚ, ਤੇ ਤੀਜੀ ਸੀਗੀ ਟੈਕਸ ਲਾਅ ਦੇ ਵਿੱਚ। ਤਾਂ more recently, actually just a couple of weeks ago, like I passed in my first attempt the California bar exam. So almost done being an attorney. Thought of paperwork, thought of administrative process for back, yeah, but almost there. But the shonk kheti da ਸ਼ੁਰੂ ਤੋਂ ਕਰੀਦੀ ਹੈ, ਤਾਂ ਮੁੜ ਵੀ ਇਹੀ ਕਰਨਾ। ਸੋ ਤੁਹਾਡੇ ਜਦੋਂ ਪੇਰੈਂਟਸ ਅਮੀਤ ਜਿਹੜੇ ਆਏ ਆ, ਉਹ ਪਿੱਛੇ ਵੀ ਇੱਥੇ ਪੰਜਾਬ ਦੇ ਵਿੱਚ, ਤੁਹਾਡਾ ਜਿਹੜਾ ਪਿਛੋਕੜ ਪਿੱਛੋਂ ਪੰਜਾਬ ਤੋਂ ਹੀ ਆ? ਹਾਂਜੀ, ਪੰਜਾਬ ਤੋਂ ਸੋ ਉੱਥੇ ਖੇਤੀਬਾੜੀ ਹੋਈ ਕਰਦੇ ਹੁੰਦੇ ਸੀਗੇ? ਹਾਂਜੀ, ਖੇਤੀਬਾੜੀ ਕਰਦੇ ਹੁੰਦੇ ਸੀ। ਸਾਡਾ ਡਿਸਟ੍ਰਿਕਟ ਪੈਂਦਾ ਹੁਸ਼ਿਆਰਪੁਰ। ਪਿੰਡ ਸਾਡੇ ਪਿੰਡ ਦੇ ਕੋਲ ਝੱਜ ਬ੍ਰਾਹਮਣਾ ਵੀ ਕਹਿੰਦੇ ਆ। ਤਾਂ ਮੇਰੇ ਦਾਦਾ ਜੀ, ਮੇਰੇ ਪੜਦਾਦਾ ਜੀ ਖੇਤੀ ਕਰਦੇ ਹੁੰਦੇ ਸੀਗੇ। ਇੱਥੇ ਵੀ ਆ ਕੇ ਖੇਤੀ ਕੀਤੀ। ਬਟ ਫਾਦਰ ਹੁਣੀ ਵੀ ਪਿੰਡ 'ਚ ਗਰੋ ਅਪ ਹੋਏ ਆ। ਤਾਂ ਮੇਰੇ ਨਾਨਕੇ ਹੈਗੇ ਜਲੰਧਰ, ਉਹ ਹੈਗੇ ਸ਼ਹਿਰੀ। ਪਰ ਮੇਰੇ ਤੇ ਦਾਦਕਿਆਂ ਦਾ ਥੋੜਾ ਇਨਫਲੂਐਂਸ ਜ਼ਿਆਦਾ ਹੈ ਖੇਤੀ ਵਾਲਾ। ਚਲੋ ਵਧੀਆ, ਚੰਗੀ ਗੱਲ ਆ। ਪੰਜਾਬ ਦੇ ਪੁੱਤ ਤੇ ਪੰਜਾਬ ਦੇ ਫਿਰ ਖੇਤੀ ਦੇ ਨਾਲ ਤਾਂ ਬੰਦੇ ਨੇ ਜਿਹੜਾ ਉਹ ਜੁੜਨਾ ਹੁੰਦਾ ਆ। ਤੇ ਇਹ ਦੱਸਦੇ ਜਾਈਏ ਨਾਲੇ। ਸਭ ਤੋਂ ਪਹਿਲਾਂ ਨਾਲ ਤੁਹਾਨੂੰ ਵਧਾਈ ਵੀ ਦਿੰਦੇ ਆ, ਤੁਹਾਡੇ ਬਾਰ ਐਗਜ਼ਾਮ ਨੂੰ ਤੁਸੀਂ ਕਰੈਕ ਕੀਤਾ ਆ। ਲਾਈਕ ਵੈਰੀ ਫਿਊ ਪਰਸੈਂਟੇਜ, ਸਭ ਤੋਂ ਔਖੇ ਐਗਜ਼ਾਮਸ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਆ ਲਾਅ ਦਾ ਜਿਹੜਾ ਬਾਰ ਐਗਜ਼ਾਮ ਪਾਸ ਕਰਨਾ। ਸੋ ਕੰਗ੍ਰੈਚੁਲੇਸ਼ਨਸ ਔਨ ਦੈਟ ਅਮੀਤ। ਤੇ ਇਹ ਵੀ ਦੱਸਦੇ ਜਾਈਏ ਵੀ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਿਸੇ ਨੂੰ ਕਾਨੂੰਨੀ ਸਲਾਹ ਨਹੀਂ ਦੇ ਰਹੇ। ਇਹ ਇੱਕ ਰੈਗੂਲਰ ਆਮ ਜਿਹੜੀ ਚਰਚਾ ਅਸੀਂ ਇੱਕ ਦੂਜੇ ਦੇ ਨਾਲ ਕਰਾਂਗੇ। ਹੋਪਫੁਲੀ ਉਹਦੇ ਵਿੱਚੋਂ ਆਪਾਂ ਕੁਛ ਨਾ ਕੁਛ ਗੇਨ ਕਰੀਏ। ਜ਼ਰੂਰ। ਐਂਡ ਇਹ ਤੁਹਾਡੀ ਬਿਲਕੁਲ ਗੱਲ ਸਹੀ ਹੈ। ਨਾ ਮੈਂ ਕੁਆਲੀਫਾਈਡ ਹਾਂ, ਨਾ ਮੈਂ ਕਿਸੇ ਨੂੰ ਜਾਣਦਾ। ਸੋ ਮੈਂ ਕਾਨੂੰਨੀ ਸਲਾਹ ਵੀ ਨਹੀਂ ਹੈ, ਫਾਈਨੈਂਸ਼ੀਅਲ ਐਡਵਾਈਸ ਵੀ ਨਹੀਂ ਹੈ। ਪਰ ਜਨਰਲ ਡਿਸਕਸ਼ਨ ਲਈ ਹੈਗਾ। ਤਾਂ about the marketing system as a whole. So ਸਾਰੀ ਸਿਚੁਏਸ਼ਨ ਡਿਫਰੈਂਟ ਹੁੰਦੀ ਹੈ। ਐਂਡ ਬਿਨਾਂ ਕਿਸੇ ਨਾਲ ਸਪੈਸੀਫਿਕਲੀ ਗੱਲ ਕੀਤੇ ਕੋਈ ਵੀ, ਇਕੱਲਾ ਮੈਂ ਨਹੀਂ, ਕੋਈ ਵੀ ਨਹੀਂ ਸਲਾਹ ਦੇ ਸਕਦਾ। ਸੋ ਇਹ ਬਹੁਤ ਜ਼ਰੂਰੀ ਗੱਲ ਕੀਤੀ ਤੁਸੀਂ, ਥੈਂਕ ਯੂ। ਤਾਂ ਦੂਜੀ ਗੱਲ ਇਹ ਹੈ ਕਿ ਜਿਹੜੀ ਅਸੀਂ ਨਾ ਕਨਵਰਸੇਸ਼ਨ ਦੇ ਵਿੱਚ
ਕਈ ਵਾਰੀ ਅਸੀਂ ਬਦਾਮਾਂ ਦੀ ਕਨਵਰਸੇਸ਼ਨ ਕਰਨ ਲੱਗ ਪੈਣਾ, ਤੇ ਬਦਾਮ ਵਾਲਟਾਂ ਦੀ, ਉਹਦਾ ਜਿਹੜਾ ਰੈਗੂਲੇਟਰੀ ਤੇ ਜੋ ਸਟੈਚੂਟਰੀ ਸਿਸਟਮ ਕਾਫੀ ਪੈਰਲਲ ਆ। ਸੋ ਜੋ ਇੱਕ ਨੂੰ ਅਪਲਾਈ ਕਰਦਾ ਦੂਜੇ ਨੂੰ ਕਰਦਾ। ਸੋ ਫॉर द ਈਜ਼ ਆਫ ਕਨਵਰਸੇਸ਼ਨ ਕਦੀ ਕਦੀ ਅਸੀਂ ਅਖਰੋਟਾਂ ਦੀ ਗੱਲ ਕਰਨ ਆਪਣੀ ਜਾਂ ਬਦਾਮਾਂ ਦੀ, ਬਟ ਉਹ ਅਪਲਾਈ ਦੋਨਾਂ ਨੂੰ ਕਰਦਾ। ਸੋ ਠੀਕ ਹੈ। ਜਿਹੜੇ ਸਾਡੇ ਸੁਣਦੇ ਪਏ ਉਹਨਾਂ ਨੂੰ ਪਤਾ ਹੋਵੇ ਕਿ ਕੱਲਾ ਵਾਲਟਾਂ ਦੀ ਜਾਂ ਕੱਲਾ ਬਦਾਮਾਂ ਦੀ ਗੱਲ ਨਹੀਂ ਹੈ, ਗੱਲ ਅਪਲਾਈ ਦੋਨਾਂ ਦੇ ਹੀ ਹੁੰਦੇ, ਜਸਟ ਲਾਈਕ ਡਿਫਰੈਂਟ ਕ੍ਰੌਪ ਆ, ਪਰ ਪ੍ਰੋਸੈਸ ਕਾਈਂਡ ਆਫ ਜਿਹੜਾ ਉਹ ਸੇਮ ਹੀ ਆ, ਵੀ ਉਹ ਇੱਕੋ ਹਿਸਾਬ ਦੇ ਨਾਲ ਹੀ ਚੱਲਦਾ ਆ। ਹਾਂ, ਪ੍ਰਾਈਸਿਸ ਜਿਹੜੇ ਜ਼ਰੂਰ ਵੱਖਰੇ ਵੱਖਰੇ ਹੁੰਦੇ ਆ, ਤਾਂ ਹੀ ਕੋਈ ਐਲਮੰਡ ਪ੍ਰੈਫਰ ਕਰਦਾ, ਕੋਈ ਵਾਲਨਟ ਜਿਹੜੇ ਉਹ ਪ੍ਰੈਫਰ ਕਰਦੇ ਆ ਵੱਖ ਵੱਖ ਕ੍ਰੌਪਸ ਦੇ ਵਿੱਚ ਆ। ਅਮੀਤ, ਇਸ ਤੋਂ ਪਹਿਲਾਂ ਆਪਾਂ ਇਹਦੀ ਮਾਰਕੀਟਿੰਗ ਜਾਂ ਕਿੱਦਾਂ ਆ ਪੂਰੇ ਪ੍ਰੋਸੈਸ ਦੇ ਵੱਲ ਨੂੰ ਵਧੀਏ। ਆਪਾਂ ਨੂੰ ਪਤਾ ਆ ਵੀ ਜਿੱਦਾਂ ਰੈਗੂਲੇਸ਼ਨ ਦੀ ਤੁਸੀਂ ਗੱਲ ਕੀਤੀ, ਤੁਸੀਂ ਕਹਿੰਦੇ ਵੀ ਬਾਏ ਹਰਟ ਤੁਸੀਂ ਇੱਕ ਕਿਸਾਨ ਆ, ਕਿਸਾਨੀ ਦੇ ਵਿੱਚ ਤੁਹਾਡਾ ਮੇਨ ਆ, ਹੁਣ ਵਕਾਲਤ ਵੀ ਕਰ ਰਹੇ ਆ, ਹੁਣ ਬਹੁਤ ਸਾਰੇ ਕੇਸਿਸ ਵੀ ਚੱਲਦੇ ਰਹਿੰਦੇ ਆ। ਸੋ ਹਾਊ ਥੀਸ ਟੂ ਥਿੰਗਸ ਕੰਬਾਈਨ, ਤੁਸੀਂ ਇਹਨੂੰ ਕਿੱਦਾਂ ਕੰਬਾਈਨ ਕਰ ਰਹੇ ਆ? ਅਸੀਂ ਨਾ ਐਕਚੁਅਲੀ ਇੱਕ ਵਕਾਲਤ ਨੂੰ ਜਿਹੜਾ ਕੰਬਾਈਨ ਜਿਹੜਾ ਕਰਦਾ ਹੈ, ਇੱਕ ਤਾਂ ਜਿਹੜੀ farming and food industry, it's probably one of the most regulated industries in the world. And so actually what's funny is the agriculture law ਦੇ ਵਿੱਚ there's no such thing as agriculture law or focus on agriculture law, ਕਿਉਂਕਿ ਉਹਦੇ ਵਿੱਚ ਇੰਨੇ different areas of the law required ਆ, ਵਿੱਚ administrative law, ਸਰਕਾਰੀ agencies ਨਾਲ, ਵਿੱਚ contract law, ਵਿੱਚ real estate law. There's a lot of different areas of the law that go into it. And just the shonka jo goal eventually is the nala kadi practice hove, je kisi di madad kar sakde hain ta kariye, ta par shonk kheti da ta kheti nu badhai vi jave, ta kheti vi jave, hor vi kheti jave, jora shona te the ਜਿਹੜੇ along the ways ਜਿਹੜੇ disputes ਆ ਜਾਂਦੇ ਆ ਜਾਂ issues ਆ ਜਾਂਦੇ ਆ, or just general risk management ਆ ਜਾਂਦੀ ਆ, not necessarily bad in a bad way, ਉਹ ਫਿਰ ਆਪਣੀ ਥੋੜੀ ਜਿਹੀ liabilities ਵੀ manage ਕਰੀਏ, ਤਾਂ ਆਪਣੀ positioning ਵੀ manage ਕਰੀਏ। ਬਿਲਕੁਲ। ਸੋ ਬਿਲਕੁਲ, ਕਿਤੇ ਪਾਣੀ ਰੋਕ ਲੈਂਦੇ ਆ, ਕਿਤੇ ਵੱਧ ਦੇ ਦਿੰਦੇ, ਕਿਤੇ ਵੱਧ ਵਾਲੀ ਤਾਂ ਸੱਚ ਗੱਲ ਝੂਠੀ ਆ, ਵੱਧ ਤਾਂ ਕਿਤੇ ਨਹੀਂ ਦਿੰਦੇ, ਕਿਤੇ ਘੱਟ ਹੀ ਕੱਟ ਲੈਂਦੇ ਆ, ਕਿਤੇ ਘੱਟ ਕਰ ਦਿੰਦੇ ਆ। ਇਹ ਸਾਰੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ, ਕਿਤੇ ਕੁਛ ਹੋ ਜਾਂਦਾ, ਕਿਤੇ ਡਿਸਪਿਊਟਸ ਜਿਹੜੇ ਉਹ ਚੱਲਦੇ ਆ। ਸੋ ਇਟਸ ਅ ਗੁੱਡ ਥਿੰਗ ਵੀ ਘਰ ਦੇ ਵਿੱਚ ਇੱਕ ਆਪਣਾ ਵਕੀਲ ਹੋ, ਜਿੱਦਾਂ ਕਹਿੰਦੇ ਹੁੰਦੇ ਨਾ, ਗੱਲਾਂ ਚੱਲਦੀਆਂ ਹੁੰਦੀਆਂ ਘਰ 'ਚ, ਇੱਕ ਅੱਧਾ ਡਾਕਟਰ, ਇੱਕ ਅੱਧਾ ਇੰਜੀਨੀਅਰ ਤੇ ਇੱਕ ਅੱਧਾ ਵਕੀਲ ਵੀ ਹੋਣਾ ਚਾਹੀਦਾ ਆ। ਸੋ ਇਟਸ ਅ ਗੁੱਡ ਥਿੰਗ, ਇਟਸ ਅ ਗੁੱਡ ਥਿੰਗ ਵੀ ਤੁਹਾਡੇ ਤੁਸੀਂ ਜਿਹੜੇ ਆ ਨਾਲ ਦੇ ਨਾਲ ਇਹ ਚੀਜ਼ ਕਰ ਰਹੇ ਹੋ, ਤੇ ਨਾਲੇ ਤੁਸੀਂ ਵਕਾਲਤ ਦੇ ਵਿੱਚ ਵੀ ਆ। ਸੋ ਆਈ ਥਿੰਕ ਜਿਹੜੀ ਵਕਾਲਤ ਦੇ ਨਾਲ ਜਿੱਦਾਂ ਤੁਸੀਂ ਗੱਲ ਕਰਦੇ ਹੋ ਵੀ ਇਹ ਹੈਲਪ ਜ਼ਰੂਰ ਹੁੰਦੀ ਆ, ਕਿਉਂਕਿ ਫਾਰਮਿੰਗ ਇਜ਼ ਕਾਈਂਡ ਆਫ ਐਡਵੋਕੇਸੀ ਕਰਨੀ ਪੈਂਦੀ ਆ, ਐਕਟਿਵਿਜ਼ਮ ਜਿਹੜਾ ਉਹ ਨਾਲ ਦੇ ਨਾਲ ਕਰਨਾ ਪੈਂਦਾ ਆ, ਤੇ ਕਾਨੂੰਨ ਦੀ ਸਮਝ ਹੋ ਕੇ ਕੀਤਾ ਜਾਵੇ ਤਾਂ ਆਈ ਥਿੰਕ ਉਹਦੇ ਨਾਲ ਕਾਫੀ ਬੈਟਰ ਜਿਹੜਾ ਯੂ ਗੈਟ ਅ ਅਪਰ ਹੈਂਡ। ਹਾਂਜੀ, ਤੇ ਨਾਲ ਦੂਜੀ ਗੱਲ ਇਹ ਹੈ ਕਿ ਮੈਂ ਜਦੋਂ ਲਾਅ ਸਕੂਲ ਦੇ ਵਿੱਚ ਮੇਰੀ ਮੈਂ ਐਂਟਰੈਂਸ ਐਸੇ ਵੀ ਸੀਗਾ, ਉਦੋਂ ਵੀ ਮੈਂ ਇਹੀ ਗੱਲ ਕਹੀ ਸੀ। ਤਾਂ ਰੱਬ ਨੇ ਮਿਹਰ ਰੱਖੀ ਤਾਂ ਕਰੀਅਰ ਦੇ ਵਿੱਚ ਵੀ ਇਹੀ ਗੱਲ ਲਾਗੂ ਰਹੂਗੀ ਕਿ ਜਦੋਂ ਨਾ ਕਿਸੇ ਨੂੰ ਇਫ ਯੂ ਗੈਟ ਅਰੈਸਟਡ, ਜੇ ਕੋਈ ਜੇਲ੍ਹ ਹੋਵੇ, ਕੁਛ ਹੋਵੇ, ਸਰਕਾਰੀ ਵਕੀਲ ਮਿਲ ਜਾਂਦਾ। ਜਿਹੜਾ ਛੋਟਾ ਫਾਰਮਰ ਹੋਵੇ, ਛੋਟਾ ਬਿਜ਼ਨਸ ਹੋਵੇ, ਕੋਈ ਲੀਗਲ ਝਗੜਾ ਪੈ ਜਾਵੇ, ਉਹਦਾ ਹੀ ਕੁਛ ਨਹੀਂ ਹੁੰਦਾ। ਫਿਰ ਮਾਤਰ ਬੰਦਾ ਕਰੇ ਕਿ and it's not fair ਕਿ ਜੇ justice drive ਹੁੰਦੀ ਹੈ from an economic standpoint, so ਜਿੰਨਾ ਹੋ ਸਕੇ, ਜਿੰਨਾ ਕਿਸੇ ਦਾ ਭਲਾ ਹੋ ਸਕੇ, ਰੱਬ ਮਿਹਰ ਕਰੇ ਕਿ ਇੰਨੇ ਕਾਬਲ ਬਣੀਏ ਕਿ ਕਿਸੇ ਦਾ ਕੁਛ help ਵੀ ਕਰਨ ਜੋਗੇ ਹੋਈਏ। That's the goal, that's the plan. ਬਾਕੀ ਰੱਬ ਜਾਣਦਾ ਕਿੱਦਾਂ ਰਹੂਗਾ, but that's the goal ਸਾਡਾ ਹੈ। ਨਹੀਂ, ਬਹੁਤ ਵਧੀਆ, ਚਲੋ ਐਟਲੀਸਟ ਸੋਚ ਹੈਗੀ ਆ। ਸੋ ਇਵੈਂਚੁਅਲੀ ਕਿਤੇ ਨਾ ਕਿਤੇ ਮੌਕਾ ਇੱਦਾਂ ਦਾ ਜਿਹੜਾ ਉਹ ਬਣੂਗਾ, ਤੇ ਤੁਸੀਂ ਜ਼ਰੂਰ ਹੋਪਫੁਲੀ ਅੱਗੇ ਆਉਂਗੇ ਤਾਂ ਮਦਦ ਜਿਹੜੀ ਆ ਉਹ ਜ਼ਰੂਰ ਮਾਤੜਾਂ ਦੀ ਇਸ ਦੇ ਵਿੱਚ ਜਿਹਨੂੰ ਜ਼ਰੂਰਤ ਆ ਉਸਨੂੰ ਤੁਸੀਂ ਜਿਹੜਾ ਉਹ ਕਰਾਂਗੇ। ਸੋ ਆਪਾਂ ਜਿਹੜੀ ਨਟ ਕ੍ਰੌਪ ਜਿਹੜੇ ਮਾਰਕੀਟਿੰਗ ਸਟਰਕਚਰ ਦੇ ਉੱਤੇ ਜਿਹੜੀ ਗੱਲਬਾਤ ਕਰਨੀ ਆ। ਸੋ ਨਟ ਕ੍ਰੌਪਸ ਆਪਣੇ ਇੱਥੇ ਕੈਲੀਫੋਰਨੀਆ ਦੇ ਵਿੱਚ ਹੈ ਤਾਂ ਹੁਣ ਕਈ ਚਿਰ ਤੋਂ ਬੂਮ, ਆਪਾਂ ਪਰ ਰੀਸੈਂਟਲੀ ਲਾਸਟ ਫਿਊ ਡੈਕੇਡਸ ਤੋਂ ਹੀ ਜਿਹੜਾ ਉਹ ਦੇਖ ਰਹੇ ਆ। ਸੋ ਇਹ ਕਿੱਦਾਂ ਇਵੋਲਵ ਹੋਈ ਹੈ ਜਿਹੜੀ ਇੰਡਸਟਰੀ ਕੈਲੀਫੋਰਨੀਆ ਦੇ ਵਿੱਚ? ਸੋ ਜਿਹੜੇ ਹੈਲਥ ਐਂਡ ਅਦਰ ਬੈਨੀਫਿਟਸ ਜਿਹੜੇ ਹੈਗੇ ਆ, ਵਾਲਨਟਸ, ਆਲਮੰਡਸ, ਜਿਹੜੇ ਨਟ ਕ੍ਰੌਪਸ ਦੇ, ਉਹਨਾਂ ਫੋਰਫਰੰਟ ਤੇ ਆਏ ਆ ਓਵਰ ਦ ਲਾਸਟ 15-20 years। ਉਹਦੇ ਕਰਕੇ ਨਾ ਜਿਹੜੇ ਇੰਡਸਟਰੀ ਨੇ ਜਿਹੜੀ ਡਿਮਾਂਡ ਸੀ, there was a big surge in demand, ਕਾਫੀ ਮੰਗ ਸੀ ਕ੍ਰੌਪਸ ਦੀ। And actually 10 years ago 2012-13 ਦੀ ਗੱਲ ਆ,
even ਜਿਹੜੇ ਮਾਰਕੀਟਿੰਗ ਬੋਰਡ ਸੀਗੇ ਉਹ ਵੀ ਆਰਟੀਕਲਸ ਦੇ ਵਿੱਚ ਨਿਊਜ਼ਪੇਪਰਸ ਦੇ ਵਿੱਚ ਕਹਿੰਦੇ ਸੀ ਕਿ we have so much demand, ਹੋਰ ਬੀਜੋ we need ਓਕੇ plant ਸਾਨੂੰ ਹੋਰ ਲਿਆ ਕੇ ਦਿਓ ਫਸਲ ਅਸੀਂ and so ਉਹਦੇ ਕਰਕੇ last 15 years ਦੇ ਵਿੱਚ um, many industries volume wise close to double ਹੋਈਆਂ ਓਕੇ and ਠੀਕ ਹੈ and and the problem has been ਕਿ ਜਿਹੜੀਆਂ ਆਦਤਾਂ ਆ ਜਿਹੜੀਆਂ ਆ ਉਹ ਕਈ ਪੁਰਾਣੀਆਂ habits ਗਈਆਂ ਨਹੀਂ ਪਰ crop a lot more ਆ ਗਿਆ ਹੈ and ਥੋੜੀ ਜਿਹੀ ਨਾ difficulty ਆਉਂਦੀ ਪਈ ਹੈ marketplace ਵਿੱਚ right now ਓਕੇ ਸੋ ਜਦੋਂ ਤੁਸੀਂ ਕਹਿੰਦੇ ਵੀ ਓਲਡ ਹੈਬਿਟਸ ਆ ਤੇ ਉਹ ਚੀਜ਼ ਆਪਾਂ ਚੇਂਜ ਨਹੀਂ ਕਰ ਸਕੇ ਸੋ ਕਿੱਦਾਂ ਦੀ ਜਿਹੜੀ ਚੀਜ਼ਾਂ ਦੀ ਆਪਾਂ ਗੱਲ ਕਰਦੇ ਹਾਂ ਇਹ ਕਿਹੜੀਆਂ ਡਿਫਿਕਲਟੀਜ਼ ਦੀ ਤੁਸੀਂ ਗੱਲ ਕਰ ਰਹੇ ਮਾਰਕੀਟ ਦੇ ਵਿੱਚ Sure. So, ਜਿਹੜੀ ਮੈਂ ਜਿਹਦਾ walnuts ਨੂੰ as an example use ਕਰਨਾ ਅੱਗੇ 65% ਜਿਹੜੀ tonnage ਸੀਗੀ was controlled by approximately 65 diamond walnuts ਜਿਹੜੀ cooperative ਹੁੰਦੀ ਸੀਗੀ ਓਕੇ ਉਹਨਾਂ ਨੇ mid 2000s ਦੇ ਵਿੱਚ actually ਬਣਾਈ ਸੀਗੀ ਕਿ growers cooperative ਕਿ walnut farmers ਜਿਹੜੇ ਆ ਉਹ in this company ਨੂੰ own ਕਰਦੇ ਆ and ਜਿਹੜੀ diamond ਆ ਉਹ market ਕਰੂਗਾ process ਕਰੂਗਾ returns ਵਾਪਸ ਆਊਗਾ so co-op laws and ਅਸੀਂ ਥੋੜਾ ਜਿਹਾ later we discuss ਕਰਾਂਗੇ in more detail certain preferences ਹੁੰਦੀਆਂ certain things easier ਹੁੰਦੀਆਂ under cooperative law co-op law Copper-Wallstead Act ਕਹਿੰਦੇ ਉਹਨੂੰ ਜਿਹਦੇ ਵਿੱਚ ਨਾ ਉਹ ਕਾਫੀ ਵੱਡੀ ਆਰਗੇਨਾਈਜੇਸ਼ਨ ਬਣ ਗਈ ਸੀ at one point controlling 65% of the market ਉਹਨਾਂ ਨੇ ਨਾ ਚੱਕ ਕੇ they went public ਉਹਨਾਂ ਨੇ ਕਹਿੰਦੇ ਅਸੀਂ co-op ਨਹੀਂ ਰਹਿਣਾ we're going to go to the public market and ਉਹਨਾਂ ਨੇ stock ਦਾ IPO ਕਰਕੇ long story short it ended up being owned by a private equity company ਜਿਹੜੇ individual group investors ਜਿਹੜੇ ਆ ਉਹਨਾਂ ਕੋ ownership ਚੱਲ ਗਈ ਤਾਂ ਜਿਹੜੇ ਬਾਕੀਆਂ ਦੀ ਜਿਹੜੇ ਮਾਰਕੀਟਿੰਗ ਸਟਰਕਚਰ ਜਾਂ ਮਾਰਕੀਟਿੰਗ ਸਕੀਮ ਸੀਗੀ ਉਹ ਸੀਗੀ ਕਿ ਡਾਇਮੰਡ ਇਜ਼ ਬਿਗ ਫਿਸ਼ ਐਂਡ ਵਿਲ ਜੇ ਵੱਡੀ ਮੱਛੀ ਦੇ ਮਗਰ ਛੋਟੀ ਮੱਛੀ ਲੱਗੀ ਹੁੰਦੀ ਹੈ ਸੌਖਾ ਆ ਬਾਕੀ ਸਾਰਾ ਦੱਸਿਆ ਸੈਲ ਜਿਹੜਾ ਗਾਹਕ ਆਂਦਾ ਵੇਚੋ ਕੰਮ ਮਕਾਓ ਪ੍ਰੋਡਕਟ ਵੇਚੋ ਕੰਮ ਮਕਾਓ that was a marketing strategy ਜਿਹੜੇ ਬਾਕੀ ਪ੍ਰੋਸੈਸਰ ਸੀ ਜਿਹੜੇ ਰਹਿੰਦੇ 35% ਸੀ ਹੁਣ ਜਿਹੜੀ ਡਾਇਮੰਡ ਦਾ ਜਿਹੜਾ ਬਿਗ ਸੈਂਟਰਲਾਈਜ਼ਡ ਲੀਡਰਸ਼ਿਪ ਜਿਹੜਾ ਸੀਗਾ ਉਹ ਹੈਗਾ ਵੈਕਿਊਮ ਪਰ ਜਿਹੜੀਆਂ ਬਾਕੀ ਜਿਹੜੀ ਹੈਬਿਟਸ ਆ ਕਿ ਬਸ ਦੱਬੀ ਜਾਓ ਵੇਚੀ ਜਾਓ and no one's focusing ਕਿ ਆਪਣੀ ਮਾਰਕੀਟ ਕਿੱਦਾਂ ਬਿਲਡ ਕਰਨੀ ਆ ਆਪਣੀ ਸਪਲਾਈ ਕਿੱਦਾਂ ਕੰਟਰੋਲ ਕਰਨੀ ਆ ਕਿਹੜੀ ਇਨਫੋਰਮੇਸ਼ਨ ਸਾਨੂੰ ਇੰਪੋਰਟੈਂਟ ਆ ਕਿਹੜੀ ਇਨਫੋਰਮੇਸ਼ਨ ਸਾਨੂੰ ਇੰਡਸਟਰੀ ਲਈ ਚਾਹੀਦੀ ਆ ਉਹ ਚੀਜ਼ਾਂ ਤੇ ਕਾਫੀ ਨੈਗਲੈਕਟ ਹੋਇਆ ਹੈ ਐਂਡ ਉਹਦੇ ਕਰਕੇ ਜਿਹੜੀਆਂ almond price ਤੇ walnut prices ਜਿਹੜੀਆਂ farm gate return ਜਿਹਨੂੰ ਕਹਿ ਸਕਦੇ ਜਿਹੜੇ farmer ਨੂੰ ਜੋ ਬਚਦਾ ਜਿਹੜੇ 7-8-10 years ago ਤੋਂ ਜਿਹੜੇ ਹਾਈ ਸੀਗੇ ਉਹ ਤੋਂ almost 75% lower than last 8 ਸਾਲ ਪਹਿਲਾਂ ਨਾਲੋਂ 70% ਆਪਣੇ ਪ੍ਰਾਈਸਿਸ ਘਟ ਚੁੱਕੇ ਆ ਹਾਂਜੀ ਐਂਡ ਆਫ ਕੋਰਸ ਸਾਰੇ ਜਾਣਦੇ ਆ ਤੁਸੀਂ ਗਰੋਸਰੀ ਸਟੋਰ ਵੀ ਜਾਓ ਕਿ 7 ਸਾਲ ਪਹਿਲਾਂ ਕਿੰਨਾ ਖਰਚਾ ਆਉਂਦਾ ਸੀ ਤਾਂ ਹੁਣ ਕਿੰਨਾ ਖਰਚਾ ਆਉਂਦਾ ਖਰਚੇ ਤਾਂ ਸਾਰਿਆਂ ਦੇ ਵਧੇ ਆ but ਜਿਹੜਾ farmer ਦਾ revenue ਆ almost 75% down ਪਿਛਲੇ 8-10 ਸਾਲਾਂ ਚ and I think ਕਿ ਜਿਹੜਾ ਪ੍ਰਾਈਸ ਆ decline ਆ ਉਹ symptom ਆ the root cause is ਕਿ for a long time ਜਿਹੜੇ regulatory the legal aspect and the marketing aspects ਜਿਹੜੀ industry ਦੀਆਂ ਉਹ ਕਾਫੀ neglect ਹੋਈਆਂ ਸੋ ਹੁਣ ਜਿੱਦਾਂ ਅਮੀਤ ਤੁਸੀਂ ਦੱਸ ਰਹੇ ਆ ਵੀ ਇੱਕ ਵੱਡੀ ਮੱਛੀ ਦੇ ਪਿੱਛੇ ਛੋਟੀ ਮੱਛੀ ਲੱਗ ਜਾਂਦੀ ਹੈ ਤੁਸੀਂ ਸ਼ੁਰੂਆਤ 'ਚ ਵੀ ਗੱਲ ਕੀਤੀ ਵੀ ਕਈ ਵਾਰੀ ਜਸਟਿਸ ਜਿਹੜੀ ਆ ਇਕਨੋਮਿਕਸ ਦੇ ਉੱਤੇ ਜਿਹੜਾ ਉਹ ਆ ਜਾਂਦੀ ਆ ਹੁਣ ਜਿਹੜਾ ਛੋਟਾ ਕਿਸਾਨ ਆ ਜਿਹਦੀ ਕੋਆਪ 'ਚ ਨਹੀਂ ਆ ਜਾਂ ਇਕੱਲਾ ਆ ਇੱਕ ਇੰਡੀਪੈਂਡੈਂਟ ਫਾਰਮਰ ਆ ਉਹ ਫਿਰ ਜੇ ਸੈਲ ਨਾ ਕਰੇ ਤਾਂ ਫਿਰ ਉਹ ਕਰੇ ਕੀ ਸੋ ਇੱਕ ਨਾ ਐਂਡ ਤੁਹਾਡੀ ਗੱਲ ਬਿਲਕੁਲ ਸਹੀ ਹੈ ਐਂਡ ਮੇਰਾ ਰੈਫਰੈਂਸ ਜਿਹੜਾ ਸੀਗਾ ਵੱਡੀ ਮੱਛੀ ਛੋਟੀ ਮੱਛੀ ਦਾ ਉਹ ਸੀਗਾ ਜਿਹੜੇ ਪ੍ਰੋਸੈਸਰ ਪਰ ਤੁਹਾਡੀ ਗੱਲ 100% ਸਹੀ ਆ ਤਾਂ ਲਾਗੂ ਹੁੰਦੀ ਆ ਹੁਣ ਜਿਹੜਾ ਸਾਡਾ ਕਰੰਟ ਹੁਣ ਸਾਰਿਆਂ ਦਾ there might be always ਕੁਝ ਐਕਸੈਪਸ਼ਨਸ ਹੁੰਦੀਆਂ ਹੀ ਆ but vast majority ਜ਼ਿਆਦਾਤਰ ਜੋ processing ਜੋ marketing ਦਾ structure ਇਹ ਹੈਗਾ ਆ ਕਿ ਜਿਹੜਾ ਤੁਹਾਡਾ processor ਆ ਜਾਂ handler ਆ ਉਹ pool ਬਣਾਉਂਦਾ
And before I comment on that, ਮੈਂ ਇੱਕ ਗੱਲ earlier ਕਹਿਣੀ ਸੀ ਜਿਹੜੀ ਮੈਨੂੰ ਕਹਿਣੀ ਯਾਦ ਹੋ ਗਈ for full disclosure to full clarity, ਅਸੀਂ ਖੇਤੀ ਤਾਂ ਕਰਦੇ ਹਾਂ ਪਰ ਸਾਡਾ ਇੰਟਰਸਟ ਪ੍ਰੋਸੈਸਿੰਗ ਦੇ ਵਿੱਚ ਵੀ ਹੈਗਾ so full disclosure and openness ਨਾਲ discuss ਕਰਨਾ ਮੰਗਦਾ and I wanted to ਜੀ bring that up ਕਿ ਸਾਡਾ ਉਹ 'ਚ ਵੀ interest ਹੈਗਾ but that's not to say the farmer heart isn't first ਤਾਂ ਜਿਹੜਾ ਮੇਰਾ point ਸੀਗਾ ਕਿ ਜਿਹੜੇ grower, the way it works is ਉਹ growers ਨੂੰ pool ਕਰਦੇ ਆ 5 10 15 20 50 growers ਨੂੰ ਇਕੱਠਾ ਲੈ ਕੇ ਸਮਾਨ ਉਹਨਾਂ ਤੋਂ deliver ਕਰਾ ਲੈਂਦੇ ਆ ਤੇ ਫਿਰ ਉਹ ਵੇਚਣਾ ਸ਼ੁਰੂ ਕਰ ਦਿੰਦੇ ਆ and that's part of the problem ਜਿੱਥੇ ਵੀ ਵਿਕਦਾ ਵੇਚਣਾ ਸ਼ੁਰੂ ਕਰ ਦਿੰਦੇ ਆ ਉਹ ਫਿਰ ਵੇਚਣ ਤੋਂ ਬਾਅਦ backward ਹਿਸਾਬ ਲਾ ਕੇ farmer ਨੂੰ return final ਕਰਦੇ ਹੁਣ ਜਿਹੜਾ ਕੋਈ ਵੀ ਬਿਜ਼ਨਸ ਆ ਕੋਈ ਵੀ ਦੁਕਾਨਦਾਰ ਆ ਉਹਨੂੰ ਉਹਦੀ ਇਨਵੈਂਟਰੀ ਦਾ ਕੀ ਕਾਸਟ ਆ ਉਹਨੂੰ ਪਹਿਲਾਂ ਪਤਾ ਹੁੰਦਾ ਇਹ ਕੀ ਕਰਦੇ ਇਹ ਬੈਕਵਰਡਸ ਕਰਦੇ ਆ ਇਹ ਕਹਿੰਦੇ ਅਸੀਂ ਵੇਚਣਾ ਨਾ ਫਿਰ ਜੋ ਬਚਿਆ ਆਪਣਾ ਅਸੀਂ ਸਪਰੈਡ ਰੱਖ ਕੇ ਫਿਰ ਜੋ ਬਚਿਆ ਫਿਰ ਤੁਹਾਡੇ ਜੋ ਬਚਿਆ ਤੁਹਾਡਾ ਉਹਨੂੰ ਦੇ ਤਾਂ ਸੋ ਉਹਦੇ ਕਰਕੇ ਜਿਹੜਾ ਰਾਈਟ ਨਾਓ ਜਿਹੜੇ ਗਰੋਅਰਸ ਆ ਜੇ ਥੋੜਾ ਜਿਹਾ ਸਾਈਜ਼ਬਲ ਹੈਗਾ ਅਸੀਂ ਪੈਸ ਕੀਤਾ ਜੇ ਕੋਈ ਥੋੜਾ ਜਿਹਾ ਸਾਈਜ਼ਬਲ ਹੈਗਾ ਉਹ ਥੋੜਾ ਬਹੁਤਾ ਖਿੱਚ ਕੇ ਲੱਤ ਪੈਰ ਮਾਰ ਕੇ ਮੇਬੀ ਥੋੜੀ ਜਿਹੀ ਐਕਸੈਪਸ਼ਨ ਕਰਾ ਲਵੇ ਕਿ ਸਮ ਮੋਰ ਪਾਰਟਿਸਿਪੇਸ਼ਨ ਪਰ ਵੈਸਟ ਮੈਜੋਰਿਟੀ ਆਫ ਗਰੋਅਰਸ ਨੂੰ ਉਹ ਪੂਲ ਦੇ ਵਿੱਚ ਹੀ ਪਾਉਂਦੇ ਆ ਤਾਂ ਕਹਿੰਦੇ ਆ ਕਿ ਜੇ ਨਹੀਂ ਮਨਜ਼ੂਰ and ਜਿਹੜੇ and ਅਸੀਂ ਗੱਲ ਬਾਅਦ ਚ ਕਰਾਂਗੇ there's some rights that ਜਿਹੜੇ ਵੇਵ ਕਰਾ ਲੈਂਦੇ ਆ ਉਹ ਕਹਿੰਦੇ ਜੇ ਟਰਮਸ ਦੇ ਨਹੀਂ ਟਰਮ ਮਨਜ਼ੂਰ ਹੈਗੀ ਤਾਂ ਫਿਰ ਕਿਸੇ ਹੋਰ ਲੈ ਜਾਓ it's not our problem so basically ਇੱਕ ਜਿਹੜਾ ਫਾਰਮਰ ਆ ਉਹ ਮਜਬੂਰ ਹੋ ਜਾਂਦਾ ਵੀ ਭਾਈ ਮੈਂ it's better for me to sell rather than hold ਕਰਕੇ ਰੱਖਾਂ ਵੀ ਬਾਅਦ ਦੇ ਵਿੱਚ ਪਤਾ ਨਹੀਂ ਕਿੱਦਾਂ ਪ੍ਰਾਈਸ ਮਿਲੂਗਾ ਕਿੱਦਾਂ ਹੋਊਗਾ ਸੋ ਇਹ ਜਿਹੜੇ ਗਰੋਵਰਸ ਪੂਲ ਆ ਉਹਨਾਂ ਦਾ ਹਿੱਸਾ ਉਹਨਾਂ ਨੂੰ ਮਜਬੂਰੀ ਬਸ ਕਾਈਂਡ ਆਫ ਜਿਹੜਾ ਉਹ ਬਣਨਾ ਜਿਹੜਾ ਉਹ ਪੈ ਜਾਂਦਾ ਬਿਕੋਜ਼ ਹਰ ਇੱਕ ਤੇ ਉਹ ਰਿਸੋਰਸਿਸ ਅਵੇਲੇਬਲ ਨਹੀਂ ਹੈਗੇ ਵੀ ਜਦੋਂ ਸੈਲਰ ਆਊਗਾ ਉਸ ਹਿਸਾਬ ਦੇ ਨਾਲ ਕਰੀਏ ਸੋ ਪ੍ਰੋਸੈਸਰ ਨੂੰ ਇਸ ਹਿਸਾਬ ਦੇ ਨਾਲ ਫਿਰ ਸੈਲ ਕਰ ਦਿੰਦੇ ਆ ਨਾਲੇ ਜਿਹੜੇ ਫਾਰਮਰ ਆ ਉਹ ਉਹਨਾਂ ਦਾ ਫਾਰਮ ਦੇ ਵਿੱਚ ਰੱਖਣ ਲਈ ਸਟੋਰੇਜ ਵੀ ਚਾਹੀਦੀਆਂ ਬਿਨਸ ਵੀ ਚਾਹੀਦੀਆਂ ਬਿਲਡਿੰਗਸ ਵੀ ਚਾਹੀਦੀਆਂ there's only unless you jump into the business you have no choice ਤੁਹਾਨੂੰ ਹਾਰਵੈਸਟ ਕਰਕੇ ਕਿਤੇ ਤੇ ਕ੍ਰੌਪ ਨੂੰ ਜਾਣਾ ਹੀ ਪੈਣਾ yeah because ਉਹ ਚੱਕੂਗੇ ਤੇ ਫਿਰ ਹੀ ਅਗਲੇ ਦੀ ਤਿਆਰੀ ਹੋਊਗੀ ਥੋੜਾ ਲੱਗਣੀਆਂ ਕਿਤੇ ਤੇ ਡਿਲੀਵਰ ਕਰਨਾ ਹੀ ਹੈ ਬਿਲਕੁਲ ਸੋ this applies same to ਚਾਹੇ ਉਹ ਵਾਲਨਟ ਦੀ ਗੱਲ ਕਰ ਰਹੇ ਹਾਂ ਚਾਹੇ ਆਪਾਂ ਐਲਮੰਡ ਦੀ ਗੱਲ ਕਰ ਰਹੇ ਹਾਂ ਹਾਂਜੀ ਐਲਮੰਡ ਦੇ ਵਿੱਚ ਥੋੜਾ ਜਿਹਾ little bit more flexibility in the sense ਇਹ ਹੈਗੀ ਆ ਕਿ ਕਈ ਪ੍ਰੋਸੈਸਰ certain farmers ਨੂੰ allow ਕਰੋਗੇ especially ਜੇ ਤੁਹਾਡਾ volume acreage ਹੈਗੀ ਆ for a call pool basis ਉਹ ਤੁਹਾਨੂੰ ਕਹੋਗੇ ਦੱਸ ਦਿਓ ਕਦੋਂ ਵੇਚਣਾ ਉਹਦੇ ਥਰੂ ਹੀ ਬੰਦਾ but ਤੁਹਾਡਾ ਥੋੜੀ ਜਿਹੀ ਆਪਸ਼ਨ ਹੁੰਦੀ ਹੈ and some flexibility but vast majority ਜ਼ਿਆਦਾਤਰ ਲੋਕ ਤਕਰੀਬਨ ਗਰੋਅਰ ਪੂਲ ਦੇ ਵਿੱਚ ਹੀ ਗਰੋਅਰ ਪੂਲ ਦੇ ਵਿੱਚ ਜਿਹੜੇ ਉਹ ਰਹਿੰਦੇ ਆ ਸੋ ਇਹ ਜਿਹੜੇ ਫਿਰ ਜਿਹੜੇ ਪ੍ਰੋਸੈਸਰ ਆ ਸੋ ਇਹਨਾਂ ਫਾਰਮਰਸ ਦੇ ਨਾਲ ਉਹਨਾਂ ਨੂੰ ਸਟਰੋਂਗ ਆਰਮ ਵੀ ਕਰ ਲੈਂਦੇ ਆ yes and ਕਈ statutory rights ਜਿਹੜੇ ਕਾਨੂੰਨ ਅਧਿਕਾਰ ਜਿਹੜੇ ਹੈਗੇ ਆ ਫਾਰਮਰ ਨੂੰ ਉਹਨਾਂ waiver ਲਾ ਦਿੰਦੇ ਆ and ਉਹਦੇ ਵਿੱਚ ਨਾ and ਜੋ contract sign ਕਰਦੇ ਆ there's a few things in there ਜਿਹੜੀਆਂ ਕਿ ਜਦੋਂ ਤੁਸੀਂ sign ਕਰਦੇ ਆ ਪਤਾ ਵੀ ਹੋਵੇ ਕੋਈ ਬਹੁਤਾ ਕਰ ਵੀ ਨਹੀਂ ਸਕਦੇ ਪਰ ਕਾਫੀ ਲੋਕਾਂ ਨੂੰ ਨਹੀਂ ਵੀ ਪਤਾ ਹੁੰਦਾ ਦੋ ਤਿੰਨ ਗੱਲਾਂ ਹੈਗੀਆਂ ਆ ਇੱਕ ਤਾਂ ਹੈਗਾ ਆ ਕਿ ਅੰਡਰ ਕੈਲੀਫੋਰਨੀਆ ਲਾਅ ਜਿਹੜਾ ਫੂਡ ਐਂਡ ਐਗ ਕੋਡ ਆ ਉਹਦੇ ਵਿੱਚ a written contract for the sale of nuts ਦੇ ਵਿੱਚ require ਕਰਦੇ ਆ ਕਿ the full purchase price in a definite sum be stated ਕਿ ਕਿੰਨੇ ਦਾ ਮਾਲ ਲੈਣੇ ਪਏ ਉਹ ਲਿਖਤ ਦੇ ਵਿੱਚ ਲਿਖ ਕੇ ਦੋ ਲਿਖਿਆ ਹੋਣਾ ਚਾਹੀਦਾ ਕੰਟਰੈਕਟ ਦੇ ਵਿੱਚ ਹਾਂਜੀ ਜਾਂ ਇਹ ਲਿਖਿਆ ਹੋਵੇ ਕਿ ਕਿੱਦਾਂ ਕੈਲਕੂਲੇਟ ਹੋਣਾ ਤੁਹਾਡਾ ਠੀਕ ਹੈ and ਉਹਨਾਂ ਕਾਫੀ what they do is ਉਹਨਾਂ ਦੀ ਲੈਂਗੁਏਜ ਲਿਖੀ ਹੁੰਦੀ ਵਿੱਚ waivers so you waive your right to that so most people ਨੂੰ ਜਦੋਂ deliver ਕਰਦੇ ਆ they're not quoted ਕਿ ਉਹਨੂੰ ਕਿੰਨੇ ਪੈਸੇ ਮਿਲੂਗੇ for the crop and now ਉਹਨੂੰ ਮਿਲਦਾ upfront formula ਕਿ ਤੁਹਾਡਾ return ਅਸੀਂ ਇਸ formula ਦੇ ਹਿਸਾਬ ਨਾਲ calculate ਕਰਨੇ ਆ and is it acceptable not acceptable all of it case by case scenario but jo kanoon hai it requires
ਕਿ ਲਿਖਤ ਦੇ ਵਿੱਚ ਹੋਣਾ ਚਾਹੀਦਾ upfront or a formula upfront defined ਹੋਣਾ ਚਾਹੀਦਾ and vast majority of cases ਦੇ ਵਿੱਚ ਨਹੀਂ ਹੁੰਦਾ and that's one major example and ਇੱਕ ਸ਼ਾਇਦ ਉਹ ਤੋਂ bigger example ਆ and probably worse is ਜਿਹੜਾ ਕੈਲੀਫੋਰਨੀਆ ਦਾ ਕਾਨੂੰਨ ਆ ਕੈਲੀਫੋਰਨੀਆ ਲਾਅ ਜਿਹੜਾ ਹੈਗਾ ਆ ਜਿਹੜਾ ਲੈਜਿਸਲੇਟਰ ਆ ਉਹਨਾਂ ਨੇ they looked at the farmer ਉਹ ਕਹਿੰਦੇ we understand ਕਿ ਜਿਹੜਾ farmer ਆ ਉਹਨੇ ਹਾਰਵੈਸਟ ਕਰ ਲਈ ਉਹਨੂੰ crop deliver ਕਰਨਾ ਪੈਣਾ ਆ ਉਹ ਇੰਨੀ negotiating position ਚ ਨਹੀਂ ਹੈਗਾ ਕਿ ਉਹ ਕੈਸ਼ ਮੋਰੇ ਰਖਾਵੇ ਜਾਂ ਡਿਪੋਜ਼ਿਟ ਮੋਰੇ ਰਖਾਵੇ ਉਹਨੇ ਹਾਰਵੈਸਟ ਮਕਾ ਕੇ ਡਿਲੀਵਰ ਕਰਨਾ ਹੁੰਦਾ ਟ੍ਰੇਲਰ ਖਾਲੀ ਕਰੋ ਕਿ ਮੈਂ ਹੋਰ ਹਾਰਵੈਸਟ ਕਰਨ ਜੋਗਾ ਹਾਂ ਸੋ ਉਹ ਨੇ ਨਾ statutory lien ਜਿਹੜੀ ਆ ਉਹਨਾਂ ਨੇ ਅਪਲਾਈ ਕੀਤੀ ਆ on the product itself ਉਹ ਕਹਿੰਦੇ ਜਿਹੜਾ ਤੁਸੀਂ ਮਾਲ ਪ੍ਰੋਸੈਸਰ ਨੂੰ ਡਿਲੀਵਰ ਕਰਤਾ ਆ ਉਹਦੇ ਤੇ ਜਿੰਨੇ ਤੱਕ ਤੁਸੀਂ ਪੇ ਨਹੀਂ ਹੁੰਦੇ ਉਹ ਤੇ ਤੁਹਾਡੀ ਲੀਨ ਆਟੋਮੈਟਿਕਲੀ ਰਹਿੰਦੀ ਆ ਤੁਹਾਨੂੰ ਕੁਝ ਰਿਕਾਰਡ ਕਰਾਉਣ ਦੀ ਲੋੜ ਨਹੀਂ ਤੁਹਾਨੂੰ ਕੁਝ ਪਰਫੈਕਟ ਕਰਾਉਣ ਦੀ ਲੋੜ ਨਹੀਂ ਤਾਂ ਜੇ ਪ੍ਰੋਡਕਟ ਉਹਨਾਂ ਨੇ ਕਿਸੇ ਹੋਰ ਪ੍ਰੋਡਕਟ ਦੇ ਵਿੱਚ ਮਿਕਸ ਕੀਤਾ ਤਾਂ ਤੁਹਾਡੀ ਲੀਨ ਜਿਹੜਾ ਮਿਕਸ ਪ੍ਰੋਡਕਟ ਤੇ ਵੀ ਚਲ ਜਾਂਦੀ ਆ ਜੇ ਤੁਹਾਡਾ ਪ੍ਰੋਡਕਟ ਵੱਖਰਾ ਰੱਖਦੇ ਤਾਂ ਤੁਹਾਡੇ ਸਿਰਫ ਤੁਹਾਡੇ ਪ੍ਰੋਡਕਟ ਤੇ ਆ ਤੇ ਜੇ ਕਿਸੇ ਬਲੈਂਡ ਦੇ ਵਿੱਚ ਯੂਜ਼ ਕਰਦੇ ਆ ਤੇ ਤੁਹਾਡੇ ਪੂਰੇ ਪ੍ਰੋਡਕਟ ਦੇ ਵਿੱਚ ਵੀ ਲੀਨ ਕੈਰੀ ਫੋਰਵਰਡ ਹੁੰਦੀ ਆ and unfortunately ਉਹ ਕੀ ਕਰਦੇ ਆ ਉਹ ਕਹਿੰਦੇ ਆ and one important part of the lien and litigation we always see Wheatland versus Conagra ਉਹ ਕਹਿੰਦੇ ਆ ਜਿਹੜੀ lien ਦੀ ਜਿਹੜੀ price ਆ it's at the time of the delivery not later so ਜੇ market ਥੱਲੇ ਚੱਲ ਗਈ ਜਾਂ ਵੱਧ ਗਈ doesn't matter ਜਦੋਂ deliver ਕੀਤਾ ਸੀ ਉਦੋਂ ਜੋ price ਸੀ ਉਸ ਹਿਸਾਬ ਨਾਲ ਤੁਹਾਡੀ lien ਆ and Wheatland versus Conagra court upheld ki it matters at the time of delivery unfortunately the court in a later case in Diamond in California Walnut Growers versus Diamond the court also held that you voluntarily and properly done waiver that the waiver is effective so you have these rights but as part of the grower contract you waive those rights so paper tiger right in that जो सगा भी वो भी waive करता ठीक है and the way this judge हाँ जी go ahead the judge as you got this how the strong arm I think the strong arm comes from a contract of adhesion a contract of coercion if you don't do this if you don't get in line and sign this then as you turn a business you can the next guy up well if all of us are saying the same thing so what choice do you really have ਤੇ ਬੰਦਾ ਕਹਿੰਦਾ right ਗੱਲ ਹੀ ਪਾਣੀ ਕਿਉਂਕਿ ਹੁਣ ਰੋਟੀ ਪਾਣੀ ਵੀ ਖਾਣਾ ਆ ਚਲੋ ਵੇਚਣਗੇ ਤਾਂ ਫਿਰ ਹੀ ਬੰਦਾ ਕੁਝ ਜਿਹੜਾ ਕਮਾਈ ਜਿਹੜੀ ਹੋਊਗੀ ਸੋ ਜਦੋਂ ਕੰਟਰੈਕਟ ਦੇ ਵਿੱਚ ਪ੍ਰਾਈਸ ਨਹੀਂ ਲਿਖਦੇ ਉਹ ਇੱਕ ਜਿਹੜੀ ਇੱਕ ਸੇਫਟੀ ਨੈਟ ਸੀਗਾ ਉਹ ਵੀ ਜਿਹੜਾ ਵੇਵਰ ਉਹਦੇ ਤੇ ਕਾਈਂਡ ਆਫ ਲੈ ਲਿਆ ਜਾਂਦਾ ਹੈ ਹਾਂਜੀ ਸੋ ਉਹ ਕਹਿੰਦੇ ਕਿ ਅਸੀਂ ਜੀ ਵੇਚ ਕੇ ਤੁਹਾਨੂੰ ਬੈਕਵਰਡਸ ਅਕਾਊਂਟਿੰਗ ਕਰਾਂਗੇ ਐਂਡ ਇਟਸ ਸਪੋਜ਼ਡ ਟੂ ਬੀ ਔਨ ਅ ਬੈਸਟ ਐਫਰਟ ਬੇਸਿਸ so Ameet sorry to interrupt you ਇਹ ਜਿਹੜਾ ਪ੍ਰੋਸੈਸ ਹੈ ਕਿ ਸ਼ੁਰੂ ਤੋਂ ਹੀ ਇਦਾਂ ਜਿਹੜਾ ਹੋ ਰਿਹਾ ਬੈਕਵਰਡ ਅਕਾਊਂਟਿੰਗ ਦਾ ਕਿ ਇਹ ਕੋਈ ਰੀਸੈਂਟ ਆ ਜਾਂ ਜਦੋਂ ਤੋਂ ਨਟ ਕ੍ਰੌਪ ਦਾ ਬੂਮ ਹੋਇਆ ਉਦੋਂ ਤੋਂ ਹੀ ਕੈਲੀਫੋਰਨੀਆ 'ਚ ਆਪਾਂ ਇਹ ਦੇਖ ਰਹੇ ਹਾਂ ਨਹੀਂ ਇੱਕ ਪ੍ਰੋਸੈਸ ਕਾਫੀ ਦੇਰ ਹੋ ਗਈ ਆ ਅੱਗੇ ਔਨ ਓਕੇਜ਼ਨ ਜਿਹੜਾ ਕੋਈ ਜੇ ਕਿਸੇ ਨੂੰ ਲੋੜ ਆ ਕੋਈ ਸਪੌਟ ਬੇਸਿਸ ਜਾਂ ਕੈਸ਼ ਬੇਸਿਸ ਵੀ ਬਿਜ਼ਨਸ ਔਨ ਓਕੇਜ਼ਨ ਕਰ ਲੈਂਦਾ ਸੀ ਹੁਣ ਤਾਂ ਉਹ ਵੀ ਫਿਊ ਐਂਡ ਬਹੁਤ ਜਦੋਂ ਦੀ ਲਾਸਟ ਕਪਲ ਇਅਰਸ ਦੇ ਵਿੱਚ ਉਹ ਵੀ ਬਹੁਤ ਜ਼ਿਆਦਾ ਘਟਿਆ ਹੋਇਆ ਆ ਸੋ it's kind of as creatures of habit and so it's kind of been this way for a long time and it's profitable to keep it that way for certain people ਹਾਂ ਨਹੀਂ ਡੈਫੀਨੇਟਲੀ ਉਹ ਚੀਜ਼ ਤਾਂ ਹੈਗੀ ਆ ਤੇ ਕੀ ਇਹਨਾਂ ਚੀਜ਼ ਦੇ ਵਿੱਚ ਜਦੋਂ ਇੱਕ ਕਿਸਾਨ ਹਾਰਵੈਸਟ ਕਰਕੇ ਆਪਣਾ ਸਮਾਨ ਚਲੋ ਪ੍ਰੋਸੈਸਰ ਨੂੰ ਦੇ ਵੀ ਦਿੰਦਾ ਆ ਕਿ ਉਹਦੇ ਵਿੱਚ ਕੋਈ ਟਾਈਮਿੰਗ ਵੀ ਹੁੰਦੀ ਆ ਵੀ ਇੰਨੇ ਚਿਰ ਦੇ ਵਿੱਚ ਤੁਹਾਨੂੰ ਇਸ ਦੇ ਪੈਸੇ ਮਿਲਣਗੇ ਜਾਂ ਫਿਰ ਇਹ ਆ ਵੀ ਜੇ ਵਿਕਿਆ ਤਾਂ ਮਿਲਣਗੇ ਜੇ ਨਾ ਵਿਕਿਆ ਤਾਂ ਕੀ ਹੋਊਗਾ ਸੋ ਹਾਊ ਇਜ਼ ਦੈਟ ਪ੍ਰੋਸੈਸ ਜੇ ਤੁਸੀਂ ਥੋੜਾ ਇਹ ਐਕਸਪਲੇਨ ਕਰੋ ਹਾਂਜੀ ਟਿਪੀਕਲੀ ਜੋ ਹੁੰਦਾ ਕਿ ਜੋ ਟਿਪੀਕਲੀ ਸੀਗਾ ਲਾਸਟ ਈਅਰ ਤਾਂ ਉਹ ਵੀ ਕਈ ਥਾਵਾਂ ਤੇ ਅਸੀਂ ਸੁਣਨ ਨੂੰ ਮਿਲਿਆ ਮੈਂ ਨਾਂ ਨਹੀਂ ਲੈਣਾ because they're not here to defend themselves but ਕਈਆਂ ਨੇ ਤਾਂ ਸਕੈਜੂਲ ਤੇ ਵੀ stick ਕੀਤਾ but typically some money in December 10, 15, 20% some money springtime ਦੇ ਵਿੱਚ April May ਮਹੀਨੇ
ਤਾਂ ਫਿਰ ਡਿਪੈਂਡਿੰਗ ਕਿਹੜਾ ਪ੍ਰੋਸੈਸਰ ਆ ਜੂਨ ਤੋਂ ਲੈ ਕੇ ਸਪਟੈਂਬਰ ਦੇ ਵਿੱਚ ਪਿਛਲੇ ਸਾਲ ਦਾ ਕ੍ਰੌਪ ਫਾਈਨਲਾਈਜ਼ ਕਰਦੇ ਸੋ ਨਵੀਂ ਕ੍ਰੌਪ ਆਉਣ ਦੇ ਤੱਕ ਪਿਛਲੇ ਸਾਲ ਦਾ ਟਰਾਈ ਕਰਦੇ ਹੁੰਦੇ ਫਾਈਨਲਾਈਜ਼ ਕਰਨ ਨੂੰ ਬਟ ਉਹਦੇ ਵਿੱਚ ਨਾ ਐਕਚੁਅਲੀ what's going on is ਕਿ ਇਹ ਜਿਹੜਾ ਗੁੱਡ ਫੇਥ ਰਿਲੇਸ਼ਨਸ਼ਿਪ ਆ ਕਿ ਅਸੀਂ ਤੁਹਾਨੂੰ ਦੇਤਾ ਅਸੀਂ ਆਪਣੀ ਮਿਹਨਤ ਕਰਕੇ ਵਧੀਆ ਫਸਲ ਬਣਾ ਕੇ ਦਿੱਤੀ ਹੁਣ ਤੁਸੀਂ maximize grow. And actually, California law, which it's an implied covenant of good faith and fair dealings. Ki again, jo benefit of the contract jo aap milna chahiye, and the implied benefit is ki maximum return milna chahiye. Unfortunately, ਅਸੀਂ ਥੋੜੀ ਥੋੜੀ in-house study ਕੀਤੀ ਆ, and what we've found is there's a lot of product dumping going on. ਮਾਰਕੀਟ ਦੇ ਵਿੱਚ ਪ੍ਰੋਡਕਟ ਨੂੰ ਜਾ ਕੇ ਡੰਪ ਕਰਦੇ ਪਏ ਆ ਜੋ ਕਿ ਉਹਨਾਂ ਨੇ ਤਾਂ ਆਪਣਾ ਸਪਰੈਡ ਰੱਖਣਾ ਹੈ ਤੇ ਸਪਰੈਡ ਰੱਖਣ ਦੇ ਚੱਕਰ ਦੇ ਵਿੱਚ ਉਹਨੂੰ ਬੇਸ ਪ੍ਰਾਈਸ ਜਿਹੜੀ ਇਨਵੈਂਟਰੀ ਦੀ ਹੈ ਜੋ ਫਾਰਮ ਗੇਟ ਰਿਟਰਨਸ ਜਿਹੜੇ ਆ ਉਹ ਇੰਪੋਰਟੈਂਟ ਪਾਰਟ ਆਫ ਦ ਡਿਸੀਜਨ ਮੇਕਿੰਗ ਨਹੀਂ ਦਿੰਦੇ ਉਹਨਾਂ ਲਈ ਸੋ ਫॉर ਐਗਜ਼ਾਮਪਲ ਸਪੈਸੀਫਿਕਲੀ ਸਪੀਕਿੰਗ ਹੁਣ ਜਿਹਦਾ ਵਾਲਨਟਸ ਦੇ ਵਿੱਚ ਸਾਰੇ ਕਹਿੰਦੇ ਚੈਲੰਜਿੰਗ ਮਾਰਕੀਟ ਆ ਵੈਰੀ ਡਿਫਿਕਲਟ ਮਾਰਕੀਟ ਵੈਲ ਜੇ ਤੁਸੀਂ ਸਰਕਾਰੀ ਰਿਪੋਰਟਸ ਦੇਖੋ 51% of the new crops inventory was sold, just shipped. Beach चुके सी, just already shipped we got चुके सी 51% तो ज़्यादा and December कती तक. ठीक है. So बाकी so rather than पूरे साल proper marketing करना वो जाके product में dump कर देंगे. And जो कि ओके ले आज जी spread रखना बाकी backwards grower नो जो बचता बची जावे तो ਕਰਦੇ ਕਰਦੇ ਹੁਣ ਕਿਸੇ ਗਰੋਰ ਨੂੰ ਸੁਣਨ ਨੂੰ ਮਿਲਦਾ 25 ਸੈਂਟ ਕਿਸੇ ਨੂੰ 30 ਸੈਂਟ ਕਿਸੇ ਨੂੰ 15 ਸੈਂਟ ਜੋ ਕਿ ਵੇਚਦੇ ਜੋ ਕਿ ਉਹ ਕਹਿੰਦਾ ਹਸਦਾ ਜੀ ਗੱਪੇ ਮਾਰਜਨ ਰੱਖਣਾ ਹੈ ਐਂਡ ਉਹਦੇ ਕਰਕੇ ਮਾਰਕੀਟ ਇਨਸਟੇਬਿਲਿਟੀ ਵੀ ਹੈ ਤਾਂ ਸਾਡੀ ਮਾਰਕੀਟ ਦੇ ਵਿੱਚ ਹੁਣ ਐਜ਼ ਆਫ ਰਾਈਟ ਨਾਓ ਹੁਣ 5 ਮਹੀਨੇ ਪਏ ਆ ਅਗਲੀ ਕ੍ਰੌਪ ਆਉਣ ਨੂੰ ਐਜ਼ ਆਫ ਰਾਈਟ ਨਾਓ most recent report ਤੇ 95% crop sold okay walnut For walnut? Haji for walnuts. Almonds storage ਘੱਟ almonds the commitment number is a little bit less, but walnuts is 95% on the basis ਸਾਰੇ ਦਿੱਤੇ, but just at very bad prices. ਹੁਣ problem ਕਿਹਦੀ ਹੈ farmer ਦੀ ਹੈ ਨੁਕਸਾਨ ਉਸੇ ਨੂੰ ਹੀ ਝੱਲਣਾ ਪੈਣਾ ਕਿਉਂਕਿ ਜਿਹੜਾ ਪ੍ਰੋਸੈਸਰ ਉਹਨੇ ਤਾਂ ਆਪਣਾ ਜਿਹੜਾ ਸ਼ੇਅਰ ਆ ਉਹ ਤਾਂ ਰੱਖ ਹੀ ਲੈਣਾ ਹੈ ਹਾਂਜੀ ਸੋ ਜਿਹੜੀ ਇੰਡਸਟਰੀ ਨੂੰ ਜਿਹੜੀ ਮੈਂ ਅਗਰ ਕਮੈਂਟ ਕੀਤਾ ਸੀਗਾ ਕਿ there's some bad habits sell ਉਹਦੇ ਮੋਡ ਕਿ ਸਾਨੂੰ one way or another supply control mode ਦੇ ਵਿੱਚ ਆਉਣ ਦੀ ਲੋੜ ਆ because ਅਸੀਂ ਜੇ ਸਾਰਾ ਪ੍ਰੋਡਕਟ ਪਹਿਲੇ 2-3 ਮਹੀਨਿਆਂ ਚ ਵੇਚਣਾ ਮੰਗਦੇ ਆ ਫਿਰ ਪ੍ਰਾਈਸਿਸ ਇੰਨੀਆਂ ਲੋ ਆ ਫਿਰ ਜਦੋਂ ਇੰਨਾ ਅਗਰ ਮਾਲ ਚੱਕ ਲਿਆ ਹੈ that later on they don't want the product because they've already bought it cheap and ਉਹਦੇ ਕਰਕੇ that's a big problem ਜੋ industry ਚ ਜਦੋਂ ਆਪਾਂ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਅਮੀਤ ਵੀ ਜਿਹੜੇ ਫਾਰਮਰਸ ਆਪਣੇ ਰਾਈਟਸ ਆ ਉਹ ਵੇਵ ਆਫ ਕਰ ਰਹੇ ਆ do they still have any kind of option ਕੋਈ ਉਹਨਾਂ ਦੇ ਲਈ ਆਪਸ਼ਨ ਕੋਈ ਰਹਿ ਜਾਂਦੀ ਆ ਜੇ ਕੋਈ ਕਿਸਾਨ ਨੂੰ ਲੱਗਦਾ ਯਾਰ ਨਹੀਂ ਮੇਰੇ ਨਾਲ ਤੇ ਜ਼ਿਆਦਾ ਹੀ ਧੱਕਾ ਹੋ ਗਿਆ you know specific circumstances they are and you know short answer is yes there's always an option there's always but dekhna pena kya agreement under kya circumstances so generically ਜ਼ਿੰਮੇਦਾਰੀ ਵਾਲੀ ਗੱਲ ਨਹੀਂ ਹੋਗੀ ਜੇ ਮੈਂ ਕਿਸਾਨ ਨੂੰ ਕਹਾਂ ਕਿ ਇਹ ਤਾਂ ਆਪਸ਼ਨ ਹੈਗੀ ਜੇ ਨੋ ਤਾਂ ਆਪਸ਼ਨ ਨਹੀਂ ਹੈਗੀ potential for an option ਹਾਂਜੀ ਹੈਗੀ ਆ but specific circumstances to depend ਕਰਦਾ and ਤੁਸੀਂ ਕਿਹੜੀ ਗੱਲ ਤੇ agree ਕੀਤਾ ਸੀ ਤਾਂ what the documents say and what circumstances those documents were signed under so ਕਈ ਚੀਜ਼ਾਂ ਹੁੰਦੀਆਂ so to answer your question yes ਸੋ ਉਹਦੇ ਨਾਲ ਅਮੀਤ ਫਿਰ ਇਦਾਂ ਨਹੀਂ ਹੁੰਦਾ ਵੀ ਜੇ ਕੋਈ ਫਾਰਮਰ ਇਦਾਂ ਕਰਦਾ ਇੱਕ ਪ੍ਰੋਸੈਸਰ ਦੇ ਨਾਲ ਡੂ ਆਲ ਦੀ ਅਦਰ ਪ੍ਰੋਸੈਸਸ ਡੋਨਟ ਟੱਚ ਦੈਟ ਫਾਰਮਰ ਫਿਰ ਕਹਿੰਦੇ ਵੀ ਭਾਈ ਜੇ ਤੂੰ ਉਹਦੇ ਨਾਲ ਕੀਤਾ ਮੇਰੇ ਨਾਲ ਵੀ ਇਦਾਂ ਨਾ ਕਰ ਦਵੇਂ ਫਿਰ ਉਹ ਕਿਸਾਨ ਦਾ ਤੇ ਫਿਰ ਹੋਰ ਵੀ ਜ਼ਿਆਦਾ ਜਿਹੜਾ ਕੰਮ ਖਰਾਬ ਹੋ ਜਾਂਦਾ ਆ ਵੀ ਇਵੈਂਚੁਅਲੀ ਮੈਂ ਜਾਊਂਗਾ ਤੇ ਫਿਰ ਮੈਂ ਜਾਊਂਗਾ ਕਿੱਥੇ ਰਾਈਟ ਹਾਂਜੀ I mean obviously okay then this
I don't want to say specific names, a good example needed among the, but it's not unheard of because unfortunately, farmers there's only a few things they can do. So we face survival mode, and it makes it very difficult. And actually, to be fair, सारा blame processors they meaning because there's a few things that are missing on the processor side that would really help the returns as well. Like ਜਿੱਦਾਂ ਹੁਣ ਜਿਹੜੀ ਇੰਡਸਟਰੀ ਦੇ ਵਿੱਚ ਸਟੈਂਡਰਡ ਰਿਪੋਰਟਸ ਹੈਗੀਆਂ ਨਰਸਰੀ ਤੋਂ ਸ਼ੁਰੂ ਕਰਦੇ ਕਿ ਕਿੰਨੀ ਨਰਸਰੀ ਵਿਕੀ ਕਿੰਨੇ ਟਰੀ ਲਾਣੇ ਆ ਐਲਮਨ ਬੋਰਡ ਨੇ ਤਾਂ ਸੈਟਲਾਈਟ ਨਾਲ ਮੈਪ ਵੀ ਕਰ ਲਿਆ ਕਿ ਕਿੱਥੇ ਕਿੱਥੇ ਕਿਹੜਾ ਬਦਾਮਾਂ ਦਾ orchard ਆ ਕਿੰਨੇ ਏਕੜ ਆ ਪਿਛਲੇ ਸਾਲ ਇਸ ਮਹੀਨੇ ਕਿੰਨੇ ਵੇਚੇ ਕਿੰਨੀ ਇਨਵੈਂਟਰੀ ਆ ਜਿੰਨੀ ਸਪਲਾਈ ਸਾਈਡ ਤੋਂ ਇਨਫੋਰਮੇਸ਼ਨ ਹੈਗੀ ਆ ਬੇਸਿਕਲੀ ਪਬਲਿਕ ਰੈਕੋਰਡ ਬਣਾਤੀ ਆ ਕਿੰਨਾ ਵੇਚਿਆ ਕਿੰਨਾ ਅੱਗੇ ਵੇਚਣਾ ਤੁਹਾਨੂੰ ਰਹਿੰਦਾ ਆ ਕਿੰਨੀ ਤੁਹਾਨੂੰ ਐਸਟੀਮੇਟ ਆਫ ਮੋਰ ਕ੍ਰੌਪ ਆਉਂਦਾ ਬਟ ਪ੍ਰੋਬਲਮ ਇਹ ਆ ਕਿ ਐਂਡ ਮਾਰਕੀਟਿੰਗ ਆਰਡਰ ਹਾਲਾਂਕਿ ਰਾਈਟ ਦਿੰਦਾ ਆ ਮਾਰਕੀਟਿੰਗ ਬੋਰਡਸ ਨੂੰ ਕਰਨ ਨੂੰ but no one's going out ਜਿਹੜੇ ਵੱਡੇ ਵਪਾਰੀ ਆ ਟ੍ਰੇਡਰਸ ਆ ਬ੍ਰੋਕਰਸ ਆ ਉਹਨਾਂ ਦੀਆਂ ਪੋਜੀਸ਼ਨਸ ਕੀ ਆ ਮਾਰਕੀਟ ਦੇ ਵਿੱਚ ਉਹਦੀ ਕੋਈ ਵੀ ਨਹੀਂ ਗੱਲ ਕਰਦਾ ਫॉर ਐਗਜ਼ਾਮਪਲ ਜਿਹੜਾ ਜੇ ਕੋਈ ਬਾਇਰ ਆ ਮੇਬੀ 50 ਲੋਡ ਬਾਈ ਕਰਦਾ ਮੇਬੀ 100 ਲੋਡ ਬਾਈ ਕਰਦਾ ਉਹ ਨਹੀਂ ਰਿਪੋਰਟ ਕਰਦਾ ਵਾਲਮਟ ਬੋਰਡ ਨੂੰ ਜਾਂ ਆਲਮੰਡ ਬੋਰਡ ਨੂੰ ਕਿ ਮੈਂ ਵੀ ਇੰਨੇ ਅੱਗੇ ਲੋਡ ਵੇਚੇ ਆ I'm a buyer ਮੈਂ ਮਿਡਲ ਈਸਟ ਦਾ ਬਾਇਰ ਆ ਮੈਂ ਮੋਰੇ 100 ਲੋਡ ਵੇਚਿਆ ਆ ਹੁਣ ਮੈਂ ਲੈਣ ਆਉਣਾ ਪਿਆ ਜਿਹੜੇ ਬਾਕੀ ਇੰਡਸਟਰੀਜ਼ ਦੇ ਵਿੱਚ wheat ਹੋਵੇ corn ਹੋਵੇ ਬਾਕੀ ਜਿਹੜੀਆਂ CBOT ਦੇ ਐਕਸਚੇਂਜ ਟ੍ਰੇਡਡ ਕਮੋਡਿਟੀਜ਼ ਹੈਗੀਆਂ ਉਹਦੇ ਵਿੱਚ ਵੀਕਲੀ ਕਮਿਟਮੈਂਟ ਆਫ ਟ੍ਰੇਡਰਸ ਰਿਪੋਰਟ ਆਉਂਦਾ ਕਿ ਜਿਹੜੇ ਟ੍ਰੇਡਰਸ ਆ ਜਿਹੜੇ significant volume move ਕਰਦੇ ਆ both on the supply side and ਜਿਹੜੇ even call it the demand side ਉਹ information publish ਕਰਦੇ ਆ so the market knows ਕਿ what's going on ਸਾਡੀ ਜਿਹੜੀ ਇਨਫੋਰਮੇਸ਼ਨ ਹੈਗੀ ਆ ਉਹ ਹੈਗੀ asymmetrical ਇੱਕ ਪਾਸੇ ਨਹੀਂ ਆ ਇੱਕ ਤਰਫਾ ਆ ਜਿਹੜੇ ਕੈਲੀਫੋਰਨੀਆ ਦੇ ਵਿੱਚ ਸਪਲਾਇਰ ਆ ਉਹ ਸਭ ਕੁਝ ਦੱਸ ਕੇ ਬੈਠੇ ਆ ਜਿਹੜਾ ਤਾਸ਼ ਖੇਡਦੇ ਹੋਈਏ ਅਸੀਂ ਤਾਂ ਹੱਥ ਦਿਖਾ ਕੇ ਬੈਠੇ ਆ ਅਗਲੇ ਆਪਣਾ ਪੋਕਰ ਫੇਸ ਪਾ ਕੇ ਬੈਠੇ ਅਸੀਂ ਜਿੱਦਾਂ ਗਦਾਸਮਾਨ ਸਾਹਿਬ ਨਹੀਂ ਕਹਿੰਦੇ ਸੀ ਬੋਲ ਕੇ ਨਾ ਖੇਡ ਕੰਮ ਨਾ ਖਰਾਬ ਹੋਵੇ ਅਸੀਂ ਤਾਂ ਬੋਲ ਕੇ ਖੇਡਦੇ ਆ ਅਗਲੇ ਚੁੱਪ ਕਰਕੇ ਬੈਠੇ ਆ ਬਿਕਾਜ਼ ਤੁਸੀਂ ਦੇਖੋ ਵੀ ਅਜੇ ਤਾਂ ਕ੍ਰੌਪ ਸੈੱਟ ਹੋਣਾ ਸੀ ਤਾਂ ਆਲਰੇਡੀ ਇਹ ਦੱਸਿਆ ਜਾ ਰਿਹਾ ਵੀ ਮੇਬੀ 2.5 ਬਿਲੀਅਨ ਪਾਉਂਡ ਤੋਂ 3 ਬਿਲੀਅਨ ਪਾਉਂਡ ਜਿਹੜੇ ਐਲਮੰਡ ਦੇ ਜਿਹੜੇ ਹੋਣੇ ਉਹ ਤਾਂ ਪਹਿਲੇ ਦੱਸੀ ਬੈਠੇ ਆ ਵੀ ਆਹ ਕੁਝ ਸਾਡੇ ਕੋਲ ਹੋਣਾ ਹੈ ਸਾਤੋਂ ਦਾ ਉਹ ਤਾਂ ਪਤਾ ਕਿ 2.5 2 ਹੋਊਗਾ 2.5 ਹੋਊਗਾ ਜਿੰਨਾ ਵੀ ਹੋਊਗਾ ਉਹ ਤਾਂ ਅੰਦਾਜ਼ਾ ਹੈਗਾ ਪਰ ਜਿਹੜੇ ਮੋੜੇ ਵੇਚੇ ਹੈ ਤੁਸੀਂ 2023 ਦੇ ਕ੍ਰੌਪ ਚ 100 ਲੋਡ ਵਿਕਿਆ 500 ਲੋਡ ਵਿਕਿਆ 1000 ਲੋਡ ਵਿਕਿਆ ਉਹ ਤਾਂ ਸਾਨੂੰ ਪਤਾ ਨਹੀਂ ਸੋ ਸਾਰੇ ਕਹਿ ਦਿੰਦੇ ਆ ਕਿ ਇੱਕਦਮ ਸਪਲਾਈ ਵੱਧ ਗਈ ਸਪਲਾਈ ਐਂਡ ਡਿਮਾਂਡ 1-on-1 ਸਪਲਾਈ ਵੱਧ ਗਈ ਪ੍ਰਾਈਸ ਥੱਲੇ ਆ ਜਾਣੀ ਆ that's not a fair statement ਇਹ ਬਿਲਕੁਲ ਫੇਅਰ ਗੱਲ ਨਹੀਂ ਹੈਗੀ ਕਹਿਣੀ ਕਿਉਂਕਿ ਜਿਹੜੀ ਇਕਨੋਮਿਕਸ 101 ਜੋ ਬੇਸਿਕ ਇਕਨੋਮਿਕਸ ਦਾ ਜੋ ਪ੍ਰਿੰਸੀਪਲ ਇਹ ਆ ਕਿ ਪਰਫੈਕਟ ਇਨਫੋਰਮੇਸ਼ਨ ਹੈ ਜਿਹੜੇ ਮਾਰਕੀਟ ਦੇ ਵਿੱਚ ਪਾਰਟਿਸਿਪੈਂਟ ਆ ਉਹਨੂੰ ਸਾਰਿਆਂ ਨੂੰ ਸੇਮ ਇਨਫੋਰਮੇਸ਼ਨ ਪਤਾ ਹੈ ਪਰ ਜੇ ਇੱਕ ਪਾਸੇ ਦੀ ਇਨਫੋਰਮੇਸ਼ਨ ਸਾਰੀ ਔਨ ਦ ਟੇਬਲ ਆ ਦੂਜੇ ਪਾਸੇ ਦੀ ਕਿਸੇ ਦੀ ਹੈ ਨਹੀਂ ਫਿਰ ਇਟਸ ਨਾਟ ਫਿਰ ਜਿਹੜੇ ਬੇਸਿਕ ਰੂਲਸ ਆਫ ਇਕਨੋਮਿਕਸ ਐਪਲੀਕੇਬਲ ਹੀ ਨਹੀਂ ਰਹਿਣਗੇ because it's not perfect information ਕੋਈ analysis ਕਿੱਦਾਂ ਕੀਤਾ ਜਾ ਸਕਦਾ ਸੋ ਸਪਲਾਈ ਐਂਡ ਡਿਮਾਂਡ ਦਾ ਤਾਂ ਫਿਰ ਤਾਂ ਝਾਂਸਾ ਹੀ ਆ ਹੋ ਕੁਝ ਹੋਰ ਰਿਹਾ ਆ ਉਹ ਦਿਖਾਇਆ ਜਾ ਰਿਹਾ ਵੀ ਇਟਸ ਆਲ ਅਬਾਊਟ ਸਪਲਾਈ ਐਂਡ ਡਿਮਾਂਡ ਬਟ ਸਪਲਾਈ ਹੈ ਡਿਮਾਂਡ ਦਾ ਤਾਂ ਦੱਸਦੇ ਹੀ ਨਹੀਂ ਆ ਵੀ ਐਕਚੁਅਲੀ ਕਿੰਨਾ ਡਿਮਾਂਡ ਦਾ ਪਤਾ ਨਹੀਂ ਡਿਮਾਂਡ ਦਾ ਮੈਂ ਐਗਜ਼ਾਮਪਲ ਕਿ ਮੈਂ ਲੈਟਰਸ ਵੀ ਲਿਖੀਆਂ ਮੈਂ ਨਾਲ ਹੀ ਲੈਂਦਾ ਹਾਇਰ ਅਪਸ ਐਟ ਡਿਫਰੈਂਟ ਮਾਰਕੀਟਿੰਗ ਆਰਗੇਨਾਈਜੇਸ਼ਨਸ ਔਰ ਮੈਂ ਚਿੱਠੀਆਂ ਵੀ ਲਿਖੀਆਂ ਮੈਂ ਕਿਹਾ ਆ ਵੀ ਇਨਫੋਰਮੇਸ਼ਨ ਕਹਿੰਦੇ ਸਾਨੂੰ ਅੰਦਾਜ਼ਾ ਜਿਹਾ ਹੋ ਜਾਂਦਾ ਪ੍ਰਾਇਰ ਇਅਰਸ ਦਾ ਦੇਖ ਕੇ ਅੱਛਾ ਮੈਨੂੰ ਦੱਸ ਦਿਓ ਅਗਲੇ ਮਹੀਨੇ ਕਿੰਨੇ ਲੋਡ ਵਾਂਟਾਂ ਦੇ ਕਿਸੇ ਨੇ ਲੈਣੀ ਹੈ how many loads are lined up 1000 loads 500 loads exactly 50 loads ਪਰ ਮੈਨੂੰ ਸਪਲਾਈ ਤੁਹਾਨੂੰ ਮੈਂ ਦੱਸ ਸਕਦਾ ਐਜ਼ ਆਫ April 30th ਕਿੰਨੀ ਸਪਲਾਈ ਸੀ ਪਰ ਮੈਂ ਤੁਹਾਨੂੰ ਮੇਬੀ ਡਿਮਾਂਡ ਵੀ ਜਿਹੜੀ ਉਹ ਨਹੀਂ ਮੈਂ ਤੁਹਾਨੂੰ ਦੱਸ ਸਕਦਾ so is this industry ਇਹਦੇ ਤੇ ਕੋਈ ਇਦਾਂ ਦੀ ਕੋਈ ਰੈਗੂਲੇਸ਼ਨ ਆ ਰਹੀ ਹੈ ਟ੍ਰਾਂਸਪੇਰੈਂਸੀ ਦੇ ਲਈ ਕੁਝ ਕਰਨਾ ਚਾਹ ਰਹੇ ਆ ਸੋ what can a grower or ਕੀ ਪ੍ਰੋਸੈਸਰ ਨੂੰ ਇਹ ਨੌਲੇਜ ਹੁੰਦੀ ਹੈ ਕਿ ਉਹਨੂੰ ਵੀ ਨਹੀਂ ਇਹ ਨੌਲੇਜ ਹੁੰਦੀ
ਸੀ ਇਹ ਵੀ ਨੌਲੇਜ ਪ੍ਰੋਸੈਸਰ ਨੂੰ ਵੀ ਨਹੀਂ ਹੈਗੀ ਜੋ ਕਿ ਅਸੀਂ ਆਪ ਪ੍ਰੋਸੈਸਿੰਗ ਦੇ ਵਿੱਚ ਇੰਟਰਸਟ ਹੈਗਾ ਜੋ ਮੈਂ ਪਹਿਲਾਂ ਵੀ ਡਿਸਕਲੋਜ਼ ਕੀਤਾ ਸੀਗਾ ਐਗਜ਼ੈਕਟਲੀ ਇਟਸ ਫਲਾਈਂਗ ਬਲਾਈਂਡ ਫੇਕਿੰਗ ਹੁੰਦਾ ਕੋਈ ਹੋਰ ਵੇਚੀ ਜਾਂਦਾ ਅੱਛਾ ਜੀ ਡਾਲਰ ਤੇ ਮਾਰਕੀਟ ਓਪਨ ਹੋਈ ਹੈ ਉਹ 90 ਕਹਿ 95 ਕਹਿਣ ਲੱਗ ਪਿਆ ਜੈਸਾ ਜੀ ਤੁਸੀਂ ਵੇਚਣਾ ਤਾਂ 90 ਕਹਿ ਦੋ there is no information but market you feel like it जब बंद रही है तो डॉलर अच्छा डॉलर 5 ਦੇ ਵਿੱਚ ਨਾ ਪਿਆ ਮੈਂ ਡਾਲਰ 7 ਕਹਿ ਕੇ ਦੇਖ ਲੈਣਾ ਜੇ ਪੰਜਾਬੀ ਚ ਕਹਿੰਦੇ ਤੁੱਕੇ ਆ ਜਿਹਦਾ ਦਾ ਲੱਗਾ ਉਹਦਾ ਲਾਈ ਜਾਂਦਾ ਹੈ ਮਤਲਬ ਇਹ ਆ ਹਾਂਜੀ and ਜਿਹੜੀ ਇੰਡਸਟਰੀ ਦੇ ਵਿੱਚ there's ਦੋ approaches ਅਸੀਂ ਲੈ ਸਕਦੇ ਹਾਂ as an industry to deal with this matter ਅੱਛਾ ਇੱਕ approach ਹੈਗੀ ਆ ਕਿ ਅਸੀਂ regulatory framework ਨੂੰ adjust ਕਰੀਏ ਕਿ ਅਸੀਂ require ਕਰਨਾ more information ਅਸੀਂ require ਕਰਨਾ registration ਜਿਹੜੇ ਵੱਡੇ brokers big traders ਜਿਹੜੇ ਹੈਗੇ ਆ ਉਹਨਾਂ ਤੋਂ information ਲੈਣੀ ਆ ਹੁਣ hopefully ਤੁਸੀਂ ਮੌਕਾ ਦਿੱਤਾ ਹੋਰਾਂ ਨਾਲ ਵੀ ਗੱਲ ਸਾਂਝੀ ਕਰਨ ਨੂੰ ਸ਼ਾਇਦ ਹੋਰ ਵੀ ਇੰਟਰਸਟ ਹੋਣ ਮੈਨੂੰ ਤਾਂ ਸਾਲ ਤੋਂ ਜ਼ਿਆਦਾ ਹੋ ਗਿਆ ਟਰਾਈ ਕਰਦੇ ਨੂੰ some progress ਹੋਈ ਹੈ but ਉਹ ਤਾਂ lack of transparency walnut board ਦੇ ਵਿੱਚ ਤਾਂ ਇਸ level ਤੱਕ ਸੀਗੀ ਕਿ board of directors ਦੇ ਕੌਣ ਉਹ ਵੀ website ਤੇ publish ਕਰਦੇ ਸੀ ਉਹ ਕਹਿ ਕੇ ਉਹਨਾਂ ਨੇ ਕਿਹਾ at least ਨਾਮ ਨੂੰ ਤਾਂ ਦੱਸੋ ਕਿ ਬੰਦੇ ਹੈਗੇ ਕੌਣ ਹੈ ਜਿਹੜੇ run ਕਰਦੇ very hard to very resistant to the change ਇੱਕ ਤਾਂ approach ਹੈਗੀ ਹੈ ਇਹ ਕਿ ਅਸੀਂ ਜਾ ਕੇ regulatory change ਲਿਆਉਣੀ try ਕਰੀਏ the other and one thing I want to clarify is when I say supply ਨੂੰ control ਕਰਨਾ ਜਾਂ supply ਨੂੰ moderate ਕਰਨਾ ਇੱਕ ਨਾ taboo word ਆ ਸਾਡੀ industry ਦੇ ਵਿੱਚ reserves ਉਹ ਹੁੰਦਾ ਸੀ ਕਿ certain amount of volume ਤੁਸੀਂ ਵੇਚ ਹੀ ਨਹੀਂ ਸਕਦੇ ਵੀ ਉਹ ਰੱਖਣਾ ਹੀ ਆ 20% ਵੇਚ ਨਹੀਂ ਸਕਦੇ ਉਹਨਾਂ ਕੀ ਹੁੰਦਾ ਸੀ ਉਹ ਗਲਤ ਬਣਿਆ ਰਹਿੰਦਾ ਸੀ ਸੋ ਡਿਸਟੋਰਟ ਹੁੰਦੀ ਸੀ that's not what I'm talking about ਮੈਂ ਜੋ ਗੱਲ ਕਰਦਾ ਕਿ supply control ਕਰਨ ਨੂੰ ਉਹ ਹੈਗੀ ਆ ਕਿ ਅਸੀਂ require ਕਰੀਏ ਕਿ ਜਿਹੜਾ ਮਾਰਕੀਟਿੰਗ ਸੀਜ਼ਨ ਆ longer ਹੋਵੇ 2 ਮਹੀਨਿਆਂ ਚ ਨਹੀਂ ਸਾਰੇ ਵੇਚਣੇ 10 ਮਹੀਨਿਆਂ ਚ ਵੇਚਣੇ ਸੋ ਵੇਚਣੇ ਹੈ ਇਹ ਨਹੀਂ ਕਿ ਨਹੀਂ ਵੇਚਣੇ ਆਉਂਦੇ ਸਾਲ ਤੋਂ ਪਹਿਲਾਂ ਜੇ ਵੇਚਣੇ no problem ਜੇ ਥੋੜੇ ਜਿਹੇ ਕੈਰੀ ਓਵਰ ਕਰਨੇ ਆ ਤੁਹਾਡੀ ਮਰਜ਼ੀ ਆ but ਤਰੀਕੇ ਨਾਲ ਵੇਚਣੇ ਆ and ਇਹ ਨਹੀਂ ਹੈ ਕਿ few responsible handlers try ਕਰਦੇ ਪਏ ਆ responsible year round sell ਕਰਨ ਲਈ ਤੇ ਬਾਕੀ more front run ਕਰਨ ਲੱਗ ਪੈਂਦੇ ਆ is to make a level playing field that's all I'm asking that's all I'm calling for ਦੂਜਾ ਜਿਹੜਾ approach ਹੈਗਾ ਆ ਉਹ ਹੈਗਾ ਆ ਕਿ to go back to some sort of a cooperative model ਜਿਹਦੇ ਵਿੱਚ supply regulate ਕੀਤੀ ਜਾ ਸਕਦੀ ਹੈ the reason is because ਭਾਈ ਜੇ ਤੁਸੀਂ processor ਆ ਤੇ ਮੈਂ processor ਆ ਜੇ ਅਸੀਂ coordinate right now phone ਕਰਕੇ ਇੱਕ ਦੂਜੇ ਨੂੰ ਕਰੀਏ ਕਿ ਇਸ ਮਹੀਨੇ ਨੇ ਵੇਚਣੇ ਲੋਡ ਜਾਂ price set ਕਰਦੇ ਆ that's illegal it's price fixing ਜਾ ਜਾਂਦਾ anti trust ਦੇ ਵਿੱਚ ਆ ਜਾਂਦਾ it's anti competitive ਕਾਨੂੰਨ allow ਨਹੀਂ ਕਰਦਾ ਜੋ ਕਿ price fixing ਦੇ ਵਿੱਚ ਆ ਜਾਂਦਾ but ਜਿਹੜੀ but ਇਸ problem ਨੂੰ address ਕਰਨ ਨੂੰ 1922 ਦੇ ਵਿੱਚ Capper-Volstead Act pass ਹੋਈ ਸੀਗੀ okay ਉਹ ਸੀਗੀ ਕਿ ਜਿਹੜੇ agriculture cooperatives ਆ ਉਹਨਾਂ ਨੂੰ antitrust regulation ਤੋਂ exemption ਆ so ਕਿ ਜਿਹੜੇ producers ਆ or representatives of producers ਉਹ ਜੇ coordinate ਕਰਨ activities such as supply ਉਹ ਜਿਹੜੀ activity ਆ ਉਹ as long as under the cooperative properly duly registered co-op ਹੋਵੇ ਉਹ illegal ਨਹੀਂ ਹੈਗੀ and that's allowed and there's I'll be the first one to tell you there's problems with co-ops there's significant issues with co-ops they're not perfect but that might be one good alternative to a regulatory reform so problems ਕਿਦਾਂ co-ops ਦੇ ਵਿੱਚ ਕਿਹੜੀਆਂ ਤੁਸੀਂ ਦੇਖਦੇ ਆ so ਜਿਹੜੇ ਜੋ ਅਸੀਂ ਦੇਖਿਆ ਹੈ ਜੋ ਫਾਦਰ ਨੇ ਦੇਖਿਆ ਫੈਮਿਲੀ ਨੇ ਵੀ ਦੇਖਿਆ ਹੈ ਜੋ ਸਟੱਡੀ ਵੀ ਕੀਤਾ ਹੈ ਕੇਸ ਲਾਅ ਵੀ ਦੇਖਿਆ ਹੈ ਮੇਨ ਪ੍ਰੋਬਲਮ ਦੋ ਤਿੰਨ ਉਹਨਾਂ ਦੀਆਂ ਇਹ ਆਉਂਦੀਆਂ ਆ ਕਿ ਜਿਹੜੇ ਖਾਸ ਕਰਕੇ ਜਿਹੜੀਆਂ co-ops ਦੇ ਕੋਲ asset heavy ਆ ਆਪਣੇ facilities ਬਣਾ ਕੇ ਬੈਠੀਆਂ ਜਾਂ other asset heavy co-ops ਜਿਹੜੀਆਂ ਹੈਗੀਆਂ ਇੱਕ ਤਾਂ ਉਹ inefficient ਹੁੰਦੀਆਂ ਥੋੜਾ ਜਿਹਾ ਸਰਕਾਰੀ ਮਹਿਕਮੇ ਵਾਂਗੂ ਰਨ ਹੁੰਦੀਆਂ they're not run ਜਿੱਦਾਂ individual ਜਾਂ private sector ਆਪਣਾ business run ਕਰਦਾ ਥੋੜੀ ਜਿਹੀ ਉਹਨਾਂ 'ਚ inefficiencies ਹੁੰਦੀਆਂ and the bigger and probably ਜਿਹੜੇ ਕਰਕੇ ਕਿ ਲੋਕ ਬਹੁਤ ਜ਼ਿਆਦਾ turn off ਹੁੰਦੇ ਆ
ਉਹਨਾਂ 'ਚ inherent conflict of interest ਵੀ ਹੁੰਦਾ। For example, ਜਿਹੜੀ ਪੁੱਛ ਥੋੜੀ ਜ਼ਿਆਦਾ ਹੈ co-op ਦੇ ਵਿੱਚ, ਜੇ ਉਹਨਾਂ ਨੇ 50 ਲੋਡ ਰਿਸੀਵ ਕਰਨੇ ਆ, ਉਹਨੇ ਥੋੜੇ ਜਿਹੇ ਲੋਡ ਆਪਣੇ ਜ਼ਿਆਦਾ ਕਰਾ ਲੈਣੇ ਆ, ਥੋੜਾ ਜਿਹਾ ਥੋੜੀ ਕਰਪਸ਼ਨ ਏਦਾਂ ਦੀਆਂ ਚੀਜ਼ਾਂ ਆਉਣ ਲੱਗ ਪੈਂਦੀਆਂ, ਹੁੰਦਾ ਸਾਂਝਾ ਆ, ਉਹਦੇ ਕਰਕੇ ਨਾ ਸਾਰਿਆਂ ਦਾ ਜਿਹੜਾ it leaves a bad taste in people's mouth। ਜਿਹੜੀਆਂ ਖਾਸ ਕਰਕੇ ਜਿਹੜੀਆਂ asset heavy co-ops ਆ, ਤੇ ਜਿਹੜਾ ਥੋੜਾ ਜਿਹਾ ਜਿਹੜਾ ਪੰਜਾਬੀ ਚ ਕਹਿ ਸਕਦੇ, ਜਿਹੜਾ ਥੋੜਾ ਜਿਹਾ ਡੰਡਾ ਜ਼ਿਆਦਾ ਚੱਲਦਾ, ਉਹ ਥੋੜਾ ਜਿਹਾ ਆਪਣੇ ਜਿਹਦਾ ਜ਼ੋਰ ਆ ਉਹ ਚਲਾਉਂਦਾ ਉਹਨੂੰ ਕਰਾ ਲੈਂਦਾ, ਤੇ Yeah. ਮੇਰੇ ਵਰਗੇ ਵਿਚਾਰੇ ਦੇਖਦੇ ਰਹਿ ਜਾਂਦੇ ਆ। So that's a big problem। ਤਾਂ so but ਜਿਹੜੇ ਉਹਨਾਂ ਦੇ ਜਿਹੜਾ ਗੁਣ ਆ, the benefit ਆ, ਕਿ ਜਿਹੜੀਆਂ ਐਕਟੀਵਿਟੀ, ਜਿਹੜੀ ਐਂਟੀ ਟਰਸਟ ਰੈਗੂਲੇਸ਼ਨ ਤੋਂ ਐਗਜ਼ੈਂਪਸ਼ਨ ਬਚਾਅ ਆ ਉਹਦੇ ਵਿੱਚ, which is big। ਤਾਂ ਇੱਕ ਗੱਲ ਤੁਹਾਨੂੰ ਯਾਦ ਰੱਖਣ ਦੀ ਲੋੜ ਆ ਕਿ ਜਿਹੜੇ 70% of these crops are getting sold overseas, export ਹੁੰਦੇ ਆ, ਉੱਥੇ ਪ੍ਰਾਈਸ ਫਿਕਸਿੰਗ, ਕੋਆਰਡੀਨੇਸ਼ਨ, ਸਭ ਕੁਝ ਚੱਲਦਾ। So to get us on level playing field under a co-op umbrella, ਜੇ ਅਸੀਂ ਨਾ, I'm a firm believer that we should look into strongly or very closely कि marketing only co-op or paper cooperative that represents the growers for marketing purpose only. Existing processors will continue to do business because we're not trying to put anybody, including myself, out of business. That's not the goal. But ਜਿਹੜੀ co-op on a marketing level ਹੋਵੇ, work with processors, clear transparency ਹੋਵੇ on cost structure, on price structure, ਕਿੰਨਾ ਮਾਲ ਆਣਾ, ਕੀ ਚਾਰਜ ਹੋਣਾ, ਕੀ ਕਾਸਟ ਹੋਣੀ ਹੈ, ਤਾਂ ਜਿਹੜੇ ਡਿਸੀਜਨ ਮੇਕਿੰਗ ਆ, ਕਿੰਨਾ ਮਾਲ ਮਾਰਕੀਟ ਦੇ ਵਿੱਚ ਜਾਣਾ, ਕਿੰਨਾ ਅਸੀਂ ਪ੍ਰੋਡਕਟ ਰਿਲੀਜ਼ ਕਰਨਾ, ਉਹ ਵੀ co-op coordinate ਕਰੇ। I think that could be a solution to our current problems। ਕਿਉਂਕਿ ਉਹਨਾਂ ਕੀ ਹੁੰਦਾ ਕਿ ਜਿਹੜਾ ਡੰਪਿੰਗ ਦੀ ਪ੍ਰੋਬਲਮ ਆ, ਉਹ ਵੀ ਬਹੁਤ ਸੋਲਵ ਹੁੰਦੀ ਹੈ। ਪਲੱਸ ਜਿਹੜੀ ਪ੍ਰਾਈਸ ਟ੍ਰਾਂਸਪੇਰੈਂਸੀ ਹੈ, ਮਾਰਕੀਟ ਜੋ ਹੈਗੀ ਆ, ਉਹ ਹੈਗੀ ਆ। ਜੇ ਕੋਈ ਵਾਅਦਾ ਕਰਦਾ ਕਿ ਜੀ ਮੇਰੇ ਤਰੀਕੇ ਨਾਲ ਤਾਂ ਵੀ ਪ੍ਰਾਈਸਾਂ ਫਿਰ $2 ਅਗਲੇ ਸਾਲ ਤੱਕ ਹੋ ਜਾਣੀਆਂ, that's not a responsible thing to do। But at least as a grower, I want to know ਕਿ at least transparency ਤਾਂ ਹੈਗੀ ਹੈ। At least I know ਕਿ my product got ਕਿਸੇ ਨੇ try ਤਾਂ ਕੀਤਾ maximize ਕਰਨ ਨੂੰ value। ਸੋ ਇਹ ਜਿਹੜਾ ਸਪਲਾਇਰ ਅੱਗੇ ਜਿਹੜਾ ਘੱਲ ਰਿਹਾ ਆ ਵੀ ਕਿੰਨੇ ਲੋਡ ਉਹਦੇ ਜਾ ਰਹੇ ਜਾਂ ਕਿੱਦਾਂ ਆ, ਉਹਦੀ ਟਰਾਂਸਪੇਰੈਂਸੀ ਨੂੰ ਲੈ ਕੇ ਪ੍ਰੈਸ਼ਰ ਪਾਉਣਾ ਕਿਤੇ। ਹੁਣ ਜਿਹੜਾ ਵਾਲਨਟ ਬਰਡ ਆ, ਉਹਦਾ ਮਾਰਕੀਟਿੰਗ ਦੇ ਉੱਤੇ ਆ, ਜਿੱਦਾਂ ਤੁਸੀਂ ਦੱਸਿਆ ਵੀ ਉਹਨਾਂ ਦੀ ਤਾਂ ਆਪਣੀ ਟਰਾਂਸਪੇਰੈਂਸੀ ਬਹੁਤ ਘੱਟ ਸੀਗੀ, ਕੌਣ ਆ, ਕਿੱਦਾਂ ਆ, ਕਿਵੇਂ ਆ। ਇਹ 2 ਮੰਥ ਦੇ ਪੀਰੀਅਡ ਨੂੰ ਤੁਸੀਂ ਵਿੱਚ ਗੱਲ ਕੀਤੀ ਸੀ ਵੀ ਯੂ ਵਾਂਟ ਇਟ ਵੀ ਇਹ ਮਾਰਕੀਟਿੰਗ 10 ਮਹੀਨੇ ਹੋਵੇ, ਪਰ ਵਾਟਸ ਅ ਸਵੀਟ ਟਾਈਮ। ਬਾਕੀ ਕਿਸਾਨ ਜਿਹੜੇ ਉਹ ਕੀ ਸੋਚਦੇ ਆ, ਉਹਨਾਂ ਦੇ ਨਾਲ ਜਦੋਂ ਤੁਸੀਂ ਗੱਲ ਕਰਦੇ ਆ, ਉਹ ਕੀ ਸੋਚਦੇ ਆ? ਡੂ ਦੇ ਐਗਰੀ ਵੀ 10 ਮਹੀਨੇ ਇੱਦਾਂ ਆਪਾਂ ਨੂੰ ਮਾਰਕੀਟਿੰਗ ਜਿਹੜੀ ਆ ਜਾਂ ਸੈੱਲ ਕਰਨ ਦਾ ਜਿਹੜਾ ਵਿੰਡੋ ਹੋਣੀ ਚਾਹੀਦੀ ਆ? So one thing I want to clarify is कि मैं 10 months as an example use ਕੀਤਾ ਸੀ। I have actually ਅਸੀਂ ਪੂਰੀ study ਕੀਤੀ ਹੈ, and ਜੇ ਕੋਈ if someone wants to review it, actually ਅਸੀਂ ਮੈਂ ਆਪਣੇ LinkedIn ਤੇ ਵੀ post ਕੀਤੀ ਹੈ। There's a detailed curve ਕਿ ਕਿੱਥੇ optimal point ਆਉਂਦਾ। 10 months ਮੈਂ for conversation sake ਕਿਹਾ ਸੀਗਾ। But ਇੱਕ ਗੱਲ ਮੈਂ ਯਾਦ ਕਰਾਂਗਾ ਕਿ ਜਿਹੜਾ mostly ਜਿਹੜਾ grower ਨੂੰ payment ਆ, it's over 10, 12, 14 months ਦੇ ਵਿੱਚ payment ਆਉਂਦੀ ਹੈ। ਤਾਂ historically it's been considered ਕਿ ਥੋੜਾ ਜਿਹਾ carry over ਹੋਣਾ ਚਾਹੀਦਾ। 100% sold out ਹੋਣਾ every year ਕੋਈ ਵਧੀਆ ਗੱਲ ਨਹੀਂ ਹੈ। ਥੋੜਾ ਜਿਹਾ ਮਾਲ ਜੋ ਕਿ ਜਿਹੜਾ demand market ਦੇ ਵਿੱਚ ਹੈਗੀ ਹੈ, ਜੇ ਕੋਈ fruit ਲੈਣਾ ਮੰਗਦਾ, ਬਦਾਮ ਲੈਣੇ ਮੰਗਦਾ, ਹੋਣੇ ਚਾਹੀਦੇ ਆ ਲੈਣ। ਇਹਦਾ ਨਹੀਂ ਕਿ ਹੁਣ ਸਾਰੇ ਵਿਕ ਗਏ ਜੀ ਅਗਲੇ ਸਾਲ ਆਈਓ, ਪੂਰੇ ਸਾਲ ਹੋਣੇ ਵੀ ਚਾਹੀਦੇ ਆ। ਸੋ ਜਿਹੜੇ grower, the question is will they support it? ਉਹਨੂੰ frankly not much difference ਪੈਣਾ, ਕਿਉਂਕਿ ਉਹਨਾਂ ਨੂੰ ਉਦੋਂ ਵੀ 12-14 ਮਹੀਨੇ ਲੱਗ ਹੀ ਜਾਂਦੇ ਆ prices finalize ਹੁੰਦੇ। ਠੀਕ ਹੈ। ਤੇ ਦੂਜੀ ਗੱਲ ਇਹ ਹੈ ਕਿ ਜਿਹੜਾ ਰਿਟਰਨ ਆ, if there I understand ਕਿ ਵਿਆਜ ਵੀ ਮਹਿੰਗੇ ਹੋ ਗਏ, cost ਸ਼ਾਇਦ ਕਿਸੇ ਲਾਈਨ ਹੋਵੇ, ਕੁਛ ਹੋਵੇ, cost ਵੀ ਹੁੰਦੀ ਹੈ ਪੈਸੇ ਦੀ ਵੇਟ ਕਰਨ ਦੀ, but 5, 7, 10% interest, even 10% ਤਾਂ ਨਹੀਂ ਹੈਗਾ, but 5, 7, 8, 10% ਜਿੰਨਾ ਵੀ ਵਿਆਜ ਕਿਸੇ ਦਾ ਹੈਗਾ, ਜੇ returns outperform ਕਰਦੇ ਆ, then it makes economic sense ਕਿ 6 ਮਹੀਨੇ ਰੁਕੋ। like years like this, ਜਿੱਦਾਂ walnut growers ਨੂੰ ਕਈਆਂ ਨੂੰ 25 cent, 20 cent, cost of production 80 cent, 85 cent, 85 cents,
ਹੁਣ 20 ਸੈਂਟ 2-3 ਮਹੀਨੇ ਰੋਕ ਕੇ ਦੇ ਕੁਛ ਤਾਂ ਦਵੋ ਐਂਡ ਸੋ ਆਈ ਥਿੰਕ ਮੋਸਟ ਸਟੋਰਸ ਵੁੱਡ ਬੀ ਫॉर ਇਟ ਯਾ ਕਿਉਂਕਿ ਜਿਹੜੀ ਤੁਸੀਂ ਕਿਹਾ ਵੀ ਦਸੰਬਰ ਤਾਈਂ ਲਾਈਕ ਇੰਨੇ % ਉਹਨਾਂ ਨੇ ਆਲਰੇਡੀ ਵਾਲਨਟ ਵਾਲੇ ਸੈੱਲ ਕਰ ਦਿੱਤੇ ਸੀਗੇ ਲਾਈਕ ਓਬਵੀਅਸਲੀ ਜਿਹੜਾ ਅੱਗੋਂ ਖਰੀਦ ਲਿਆ ਉਹਨੂੰ ਵੀ ਮੌਜਾਂ ਵੀ ਇਹਨਾਂ ਨੇ ਹੁਣ ਡੰਪ ਕਰਨੇ ਤੇ ਆਪਾਂ ਘੱਟ ਭਾਅ ਦੇ ਉੱਤੇ ਖਰੀਦਾਂਗੇ ਸੋ ਇਵੈਂਚੁਅਲੀ ਟ੍ਰਿਕਲ ਡਾਊਨ ਇਕੋਨਮੀ ਇੱਥੇ ਤਾਂ ਦਿਖ ਜਾਂਦੀ ਆ ਜਿਹੜੀ ਬੈਕਵਰਡ ਅਕਾਊਂਟਿੰਗ ਜਿਹੜੀ ਆਪਾਂ ਦੱਸਦੇ ਹਾਂ ਦੇਖਦੇ ਹਾਂ ਸੋ ਲਾਈਕ ਇਸ ਦੇ ਵਿੱਚ ਕਾਫੀ ਕੁਝ ਸੁਧਾਰ ਦੀ ਜਿਹੜੀ ਗੁੰਜਾਇਸ਼ ਵੀ ਕਾਫੀ ਆ ਹਾਂਜੀ ਗੁੰਜਾਇਸ਼ ਵੀ ਕਾਫੀ ਹੈਗੀ ਹੈ ਐਂਡ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਇੱਕਦਮ ਵੇਚ ਦਿੰਦੇ ਆ ਉਹ ਚੀਜ਼ ਹੋਰ ਵੀ ਫਨੋਮਨਾ ਹੁੰਦਾ ਐਂਡ this is a regulatory effect, a regulatory solution to this. ਉਹ ਕੀ ਕਰਦੇ ਜਿੱਦਾਂ month of January 12 month supply contract ਕਰ ਲੈਣਾ ਕਿਸੇ ਨਾਲ ਪਰ ਪ੍ਰੋਬਲਮ ਇਹ ਆ ਕਿ ਇਸ ਸਾਲ ਦੇ ਦਾਣੇ ਵਿਕੇ ਨਹੀਂ ਤੁਸੀਂ ਅਗਲੇ ਸਾਲ ਦੇ ਵੇਚਣੇ ਸ਼ੁਰੂ ਕਰਤੇ ਹੈ ਸੋ ਉਹਦੇ ਕਰਕੇ ਜਿਹੜੀ ਸੋ a lot ਜੋ ਕਾਫੀ ਜਿਹੜੀਆਂ ਪ੍ਰੋਬਲਮਾਂ ਹੈਗੀਆਂ ਉਸ ਨਾਲ ਸੈਲਫ ਇਨਫਲਿਕਟਡ ਵੂਨਡਸ ਹੈਗੀਆਂ ਫੋਰਨ ਕੰਪੀਟੀਸ਼ਨ ਹੈਗਾ ਆਫ ਕੋਰਸ ਚਿਲੀ ਵੀ ਹੈਗੇ ਹੋਰ ਕੰਟਰੀਜ਼ ਬਦਾਮ ਵੀ ਗਰੋ ਕਰਦੀਆਂ ਵਾਲਨਟ ਵੀ ਗਰੋ ਕਰਦੀਆਂ ਬਟ ਜੇ ਤੁਸੀਂ ਕੰਪੇਅਰ ਕਰੋ ਕਿ ਕੈਲੀਫੋਰਨੀਆ ਦੇ ਵਿੱਚ ਕੀ ਹੁੰਦਾ ਪਿਆ ਟੂ ਅਦਰ ਕੰਟਰੀਜ਼ it's highway robbery ਲੁੱਟਮਾਰ ਵਾਲਾ ਕੰਮ ਹੀ ਹੈ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਚਿਲੀ ਜਿਹੜਾ ਮੁਲਕ ਆ ਉਹ ਅਖਰੋਟ ਮਸ਼ਹੂਰ ਆ ਸਾਰੇ ਕਹਿੰਦੇ ਚਿਲੀ ਦੇ ਵਾਲਨਟਸ ਆ ਜਾਣੇ ਆ Chile right now at one point ਮੈਂ ਕਹਿੰਦਾ close to $30 an inch on ਵੇਚੇ ਆ ਤਾਂ right now $15 $20 ਦੇ range ਦੇ ਵਿੱਚ ਵੇਚਦੇ ਪਏ ਆ and ਇੱਥੇ ਅਸੀਂ ਪੂਰੇ ਸਾਲ to the trade 50 55 60 cents it's a lack of organization on our side for ਇਹਦੇ ਨਾਲ ਸਾਨੂੰ ਜਿਹੜੇ ਫੈਮਿਲੀ ਫਾਰਮਸ ਆ ਉਹਨਾਂ ਤੇ ਸਭ ਤੋਂ ਜ਼ਿਆਦਾ ਨਾ ਪ੍ਰੈਸ਼ਰ ਪੈਂਦਾ so what do you see is the solution ਜਿਹੜਾ ਜਿੱਦਾਂ ਹਾਈਵੇ ਰੋਬਰੀ ਨੂੰ ਕਿੱਦਾਂ ਰੋਕਣਾ ਹੈ ਵੀਰੇ ਹਾਈਵੇ ਰੋਬਰੀ and ਜਿਹੜਾ ਸੋਲੂਸ਼ਨ ਇਹ ਹੈਗਾ ਆ ਕਿ ਸਾਨੂੰ ਨਾ as an industry ਜਿਹੜੀ supply of walnuts into the market control ਕਰਨ ਦੀ ਲੋੜ ਆ there's a huge difference ਜਦੋਂ ਅਸੀਂ 1 ਲੱਖ ਟਨ ਮਹੀਨੇ ਦਾ ਸਪਲਾਈ ਕਰਦੇ ਮਾਰਕੀਟ ਦੇ ਵਿੱਚ ਜੋ ਪ੍ਰਾਈਸਿੰਗ ਹੁੰਦੀ ਆ ਤੇ versus 40 45 50 maybe 50 60,000 tons ਜੋ ਦੀ ਰੇਂਜ ਦੇ ਵਿੱਚ ਜੋ ਕਰਦੇ ਆ ਉਹਦੇ ਜਿਹੜੇ ਰਿਟਰਨਸ ਆ ਬਿਗ ਡਿਫਰੈਂਸ ਆ ਸੋ ਉਹਨੂੰ ਅਚੀਵ ਕਰਨ ਨੂੰ ਜ਼ਿਆਦਾ ਸੱਚੋ ਹੈਗਾ ਕਿ ਰੈਗੂਲੇਟਰੀ ਸੋਲੂਸ਼ਨ ਆ ਕਿ which ਜਿਹੜੇ ਮਾਰਕੀਟਿੰਗ ਬੋਰਡਸ ਤੋਂ absolutely they have the power to do it ਕਿ ਪ੍ਰਾਈਸ ਟ੍ਰਾਂਸਪੇਰੈਂਸੀ ਲੈ ਕੇ ਆਉਣ ਮਾਰਕੀਟ ਦੇ ਵਿੱਚ equal information ਮਾਰਕੀਟ ਦੇ ਵਿੱਚ ਲੈ ਕੇ ਆਉਣ ਤਾਂ ਸਪਲਾਈ ਨੂੰ ਰੈਗੂਲੇਟ ਕਰਨ the alternative is ਕਿ a pure marketing co-op ਤਾਂ ਕਿ ਜਿਹੜੇ co-ops ਦੇ ਵਿੱਚ no one has to put the capital up to build a facility millions of dollars ਲੱਗ ਜਾਂਦੇ ਆ pure marketing co-op ਦਾ ਜੋ ਕਾਨੂੰਨ ਦੇ ਵਿੱਚ ਸਤੋਂ antitrust laws ਤੋਂ exemptions ਹੈਗੀਆਂ ਆ to coordinate supply ਉਹਦਾ maximize ਕੀਤਾ ਜਾਵੇ work with the existing processors work with facilities ਜਿਹੜੀਆਂ already ਬਣੀਆਂ ਆ and let the marketing co-op coordinate those activities. So don't you exclusion ਹੋ ਸਕਦਾ and depending on interest I would support both. So Ameet ਜਿੱਦਾਂ ਹੁਣ ਤੁਸੀਂ ਕਿਹਾ ਵੀ ਕੱਲੀ ਮਾਰਕੀਟਿੰਗ ਓਨਲੀ co-op ਹੋਵੇ ਜਿਹੜਾ ਬੰਦਾ ਕਹਿ ਰਿਹਾ ਵੀ ਯਾਰ ਮੈਂ ਕੈਪੀਟਲ ਲਾਇਆ ਸਾਰਾ ਕੁਝ ਇਕੱਠਾ ਕਰਕੇ ਰੱਖ ਰਿਹਾ why would they want to share that their share with you guys ਫਿਰ ਉਹ ਮਾਰਕੀਟਿੰਗ ਵਾਲੇ ਦੇ ਨਾਲ ਕਿਉਂ ਇਦਾਂ ਜਿਹੜਾ ਉਹ ਸ਼ੇਅਰ ਕਰਨਗੇ what is that ਫਿਰ ਕਹਿੰਦੇ ਵੀ ਉਹ ਜਿਹੜੀ ਮਾਰਕੀਟਿੰਗ co-op ਫਿਰ ਕੀ ਲੈ ਕੇ ਆਉਂਦੀ ਹੈ ਟੇਬਲ ਦੇ ਉੱਤੇ does it get you more income ਉਹਦੇ ਨਾਲ ਫਿਰ ਜਿਹੜਾ ਵੀ ਸ਼ੇਅਰ ਜਿਹੜਾ ਸਪਲਿਟ ਹੋ ਸਕਦਾ ਹੈ ਨਹੀਂ couple things ਹੁੰਦੀਆਂ ਇੱਕ ਤਾਂ ਜਿਹੜੇ ਪਲਾਂਟਸ ਜਿਹੜੇ efficient ਹੈਗੇ ਆ modern good well run efficient plants ਹੈਗੇ ਆ ਉਹ ਤੋਂ they have an opportunity to make money and ਜਿਹੜਾ individual grower ਛੋਟਾ grower ਨੂੰ manage ਕਰਨਾ is very difficult ਜੇ ਉਹਨਾਂ ਤੋਂ bulk ਦੇ ਵਿੱਚ ਆਉਣਗੇ it's much more appealing ਹੁਣ ਜੇ ਤੁਸੀਂ ਮੈਨੂੰ ਕਹੋ ਕਿ ਕਿਸੇ ਦਾ ਇੱਕ ਲੋਡ ਆ ਅੱਧਾ ਲੋਡ ਆ it's very hard to deal with ਦੋ ਲੋਡ ਆ but if it were to come together that's much more appealing custom basis ਤੇ ਦੂਜੀ ਗੱਲ ਇਹ ਹੈਗੀ ਹੈ ਕਿ ਜਿਹੜਾ processor ਆ I'm not saying processors are bad people because a lot of them are farmers themselves ਆਪ ਵੀ farming ਕਰਦੇ ਆ
ਜਿਹੜਾ ਪ੍ਰਾਈਸ ਰਿਸਕ ਆ ਕਿ ਜਿਹੜਾ ਕਿ ਉਹ that's why spread ਰੱਖ ਕੇ backwards accounting ਕਰਦੇ ਆ, ਉਹ ਜਿਹੜਾ ਪ੍ਰਾਈਸ ਰਿਸਕ ਆ it's off their plate। ਜਿਹੜਾ ਮਾਰਕੀਟਿੰਗ co-op ਆ, ਜਿਹੜਾ ਕਿ owned by the growers ਆ, and the growers have control over that, ਉਹਦੇ ਵਿੱਚ ਜਿਹੜਾ ਪ੍ਰਾਈਸ ਰਿਸਕ ਆ is ultimately the growers to start with, but it makes sure that the processor is price neutral। So ਜੇ competitive business ਹੈਗਾ, and if you're a good, well-run business, there should be no problem to bring someone on। And the ਜਿਹੜੀ ਗੱਲ marketing co-op ਦੇ ਵਿੱਚ ਜਿਹੜੀ ਹੈਗੀ ਆ, the big problem is when millions, tens of millions of dollars, depending on how big of a facility you're trying to build, ਲੱਗ ਜਾਂਦੀ ਹੈ। The ਜਿਹੜੇ growers ਉਹਨਾਂ ਨੂੰ ਪੈਸੇ millions of dollars ਜੋੜਨ ਦੀ ਲੋੜ ਨਹੀਂ। ਬਿਨਾਂ ਤੇਲ ਦੇ ਪਕੌੜੇ ਤਾਂ ਨਹੀਂ ਤਲ ਹੁੰਦੇ, it's always going to take a little bit of money, but much less capital ਨਾਲ ਜੋ benefit ਦਾ co-op ਦਾ ਉਹਨਾਂ ਨੂੰ ਮਿਲ ਸਕਦਾ, and they don't need to build facilities up and down the state। ਉਹ ਬਣੀਆਂ ਹੈਗੀਆਂ, and good, well-run facilities I think would be interesting। ਚਲੋ ਵਧੀਆ, that's good। So ਜਿੱਦਾਂ ਤੁਸੀਂ ਕਿਹਾ ਸੀ ਸ਼ੁਰੂਆਤ 'ਚ ਵੀ ਡਿਸਕਲੋਜ਼ ਕੀਤਾ ਵੀ ਤੁਸੀਂ ਵੀ ਪ੍ਰੋਸੈਸਰ ਦੇ ਵੱਲ ਨੂੰ, ਇੱਧਰਲੇ ਪਾਸੇ ਵੱਲ ਨੂੰ ਵੱਧ ਰਹੇ ਆ। ਤੁਸੀਂ ਫਿਰ ਐਜ਼ ਅ ਡਿਫਰੈਂਟ ਕੀ ਕਰੋਗੇ ਜੋ ਮੌਜੂਦਾ ਤੌਰ ਦੇ ਉੱਤੇ ਚੱਲ ਰਿਹਾ? what approach you gonna take? Right now we didn't take on any growers last year, so ਅਸੀਂ ਆਪਣਾ ਕਰਨਾ, but if we do take on growers, ਅਸੀਂ actually processing 'ਚ ਵੀ ਤਾਂ ਹੀ ਪਏ ਸੀਗੇ ਕਿ Darren ਸਾਡੀ ਗੱਲ ਕਰਦੇ ਹੁੰਦੇ, I wish a processor would have treated me fairly, would have done it। ਅਸੀਂ ਉਹਨਾਂ ਦੇ ਨਾਲ ਜਾਣਾ ਸੀਗਾ। So years like this, actually dad ਤੇ ਮੈਂ ਗੱਲ ਕਰਦੇ ਸੀਗੇ ਕਿ ਜੇ ਅਸੀਂ take on ਕੀਤਾ ਹੁੰਦਾ ਤਾਂ this year ਅਸੀਂ ਕਰ ਦੇਣਾ ਸੀਗਾ ਕਿ we would before we tell a farmer ਕਿ 85 cents ਜਿਹੜੀ ਤੁਹਾਡੀ cost ਆ grow ਕਰਨ ਦੀ, ਅਸੀਂ ਤੁਹਾਨੂੰ 25 cent ਭਰਾਣਾ, I would cut my margin down to zero and pass it along। ਕਿਉਂਕਿ one year or another ਪੈਸੇ ਤਾਂ ਬਣਾਵਾਂਗੇ, but the farmer needs to survive in all of this too। the farmer ਤੇ ਜਿਹੜਾ pressure it's ਅਸੀਂ ਆਪ family farm and family farming ਕਰਦੇ ਆ, and I think it's ਮੈਂ just used to do uncle ਹੋਣਾ ਨਾਲ ਗੱਲ ਕਰਦਾ ਸੀਗਾ ਉਹਨਾਂ ਵੀ ਕਿ family farm needs to be around, and if things don't get better, people on the viability in question ਆ। So it's our goal ਕਿ ਆਪਣਾ farming operation ਵੀ ਚੜ੍ਹਦੀ ਕਲਾ 'ਚ ਰੱਖਣਾ, ਤਾਂ ਬਾਕੀਆਂ ਵੀ support ਕਰਨਾ, ਤਾਂ farmer ਨੂੰ ਪੈਸੇ ਬਣਨਗੇ ਤਾਂ ਬਾਕੀਆਂ ਨੂੰ ਬਣਨਗੇ। ਜੀ ਥੈਂਕ ਯੂ ਅਮੀਤ। ਸਮਾਂ ਵੀ ਆਪਣੇ ਪ੍ਰੋਗਰਾਮ ਦਾ ਜਿਹੜਾ ਉਹ ਸਮਾਪਤ ਆ। ਸੋ ਕਾਫੀ ਗੱਲਾਂ ਜਿਹੜੀਆਂ ਕੀਤੀਆਂ, ਸੋ ਜਿਹੜੀਆਂ ਗੱਲਾਂ ਕੀਤੀਆਂ, ਚਾਹੇ ਇਹ ਵਾਲਨਟ ਦੇ ਨਾਲ ਕੰਪੇਅਰ ਕਰ ਲਓ, ਚਾਹੇ ਤੁਸੀਂ ਆਲਮੰਡ ਦੇ ਨਾਲ, ਨਟ ਕ੍ਰੌਪਸ ਦੇ ਨਾਲ ਜਿਹੜਾ ਤੁਸੀਂ ਕੰਪੇਅਰ ਕਰ ਸਕਦੇ ਆ। ਸੋ ਕਾਈਂਡ ਆਫ ਪ੍ਰੋਸੈਸ ਜਿਹੜਾ ਇਸੇ ਤਰੀਕੇ ਦੇ ਨਾਲ ਹੁੰਦਾ ਆ, ਕੀ ਮਜਬੂਰੀਆਂ ਆ, ਕਿੱਦਾਂ ਦੇ ਰਾਈਟਸ ਵੇਵ ਆਫ ਹੋ ਰਹੇ ਆ, ਕੀ ਇਹਦੇ ਸੋਲਿਊਸ਼ਨ ਹੋ ਸਕਦੇ ਆ। ਸੋ ਇਹ ਸਾਰੇ ਕਿਸਾਨਾਂ ਨੂੰ ਇਕੱਠੇ ਬੈਠ ਕੇ ਜੁੜ ਕੇ ਕੋਈ ਨਾ ਕੋਈ ਸੋਲਿਊਸ਼ਨ ਵੱਲ ਨੂੰ ਇਵੈਂਚੁਅਲੀ ਜਿਹੜਾ ਤੁਹਾਨੂੰ ਵਧਣਾ ਪੈਣਾ ਆ, ਉਹ ਤੁਹਾਨੂੰ ਸਾਰਿਆਂ ਨੂੰ ਜਿਹੜਾ ਉਹ ਕਰਨਾ ਪੈਣਾ ਆ, ਫਿਰ ਹੀ ਜਿਹੜਾ ਇਸ ਦਾ ਕੋਈ ਹੱਲ ਆ ਉਹ ਲੱਭ ਸਕੂਗਾ। ਅਮੀਤ, ਥੈਂਕ ਯੂ ਫॉर ਜਿਹੜਾ ਤੁਸੀਂ ਟਾਈਮ ਕੱਢਿਆ ਤੇ ਗੱਲਬਾਤ ਸਾਡੇ ਨਾਲ ਕੀਤੀ, ਤੇ ਇਸ ਦੀਆਂ ਸਾਨੂੰ ਬਹੁਤ ਹੀ ਡੂੰਘਾਈ ਦੇ ਵਿੱਚ ਜਾਣਕਾਰੀ ਦਿੱਤੀ। ਥੈਂਕ ਯੂ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਥੈਂਕ ਯੂ, ਸਤਿ ਸ਼੍ਰੀ ਅਕਾਲ ਜੀ। ਤਾਂ ਜੇ ਕਿਸੇ ਨੇ ਵੀ ਕੋਈ ਵੀ ਸਲਾਹ ਮਸ਼ਵਰਾ ਕਰਨਾ ਹੋਵੇ, happy to talk। amit@pioneernut.com ਤੇ LinkedIn ਤੇ ਵੀ ਹੈ, ਕੋਈ ਵੀ ਸੇਵਾ ਹੋਵੇ ਸਾਡੇ ਜੋਗੀ ਜ਼ਰੂਰ ਦੱਸਿਆ। Thank you for having me on the program। Thank you very much। ਸੋ ਅਪਡੇਟ ਫਾਰਮਿੰਗ ਪ੍ਰੋਗਰਾਮ ਅੱਜ ਦਾ ਇੱਥੇ ਸਮਾਪਤ। ਅਗਲੀ ਵਾਰ ਤੱਕ ਲਈ ਇਜਾਜ਼ਤ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।